ਜਸ ਪੰਜਾਬੀ ਦੇ ਸੂਝਵਾਨ ਦਰਸ਼ਕਾਂ ਦਾ ਇਸ ਵਿਸ਼ੇਸ਼ ਪ੍ਰੋਗਰਾਮ ਜਨਤਾ ਦੀ ਆਵਾਜ਼ ਵਿੱਚ ਨਿੱਘਾ ਸਵਾਗਤ ਹੈ। ਅੱਜ ਦਾ ਪ੍ਰੋਗਰਾਮ ਕੋਈ ਮਸਲਾ ਨਹੀਂ, ਕੋਈ ਵਿਸ਼ੇਸ਼ ਇਸ਼ੂ ਨਹੀਂ। ਅੱਜ ਤਾਂ ਸਿਰਫ ਖੁਸ਼ੀਆਂ ਵੰਡਣੀਆਂ ਹਨ, ਵਧਾਈ ਦੇਣੀ ਹੈ, ਵਧਾਈ ਲੈਣੀ ਹੈ। ਕੱਲ ਤਾਰਨ ਗੁਰੂ ਨਾਨਕ ਆਇਆ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦਿਵਸ ਦੀ ਜਸ ਪੰਜਾਬੀ ਅਦਾਰੇ ਔਰ ਦਾਸ ਵੱਲੋਂ ਵੀ ਬਹੁਤ ਬਹੁਤ ਵਧਾਈ, ਲੱਖ ਲੱਖ ਵਧਾਈ ਹੋਵੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਗਮਨ, ਉਹਨਾਂ ਦੀ ਇਸ ਸੰਸਾਰ ਦੇ ਉੱਤੇ ਆਮਦ ਇੱਕ ਵਚਿੱਤਰ ਕ੍ਰਿਸ਼ਮਾ ਸੀ। ਹਜ਼ੂਰ ਤੋਂ ਪਹਿਲੇ, ਉਹਨਾਂ ਦੇ ਆਉਣ ਤੋਂ ਪਹਿਲੇ ਜੋ ਇਸ ਸੰਸਾਰ ਦੀ ਹਾਲਤ ਸੀ, ਉਸਨੂੰ ਕਿਸੇ ਨੇ ਬਹੁਤ ਛੋਟੇ ਜਿਹੇ ਲਫ਼ਜ਼ਾਂ ਦੇ ਵਿੱਚ ਬਿਆਨ ਕੀਤਾ ਕਿ ਆ ਕਤਲ ਲੜਕੀ ਜੋ ਪੈਦਾ ਹੋਈ, ਜਹਾਲਤ ਕੀ ਬਸ ਇੰਤਹਾ ਹੋ ਗਈ, ਚੁਨਾਚੇ ਥੀ ਜਬ ਹਿੰਦ ਮੇਂ ਤੇਰ ਗਈ, ਭਵਰ ਮੇਂ ਥੀ ਇਨਸਾਂ ਕੀ ਕਿਸ਼ਤੀ ਘਿਰੀ, ਖਵਈਆ ਜਹਾਂ ਮੇਂ ਹਵੈਦਾ ਹੋਏ, ਤੋ ਅੱਲਾ ਸੇ ਨਾਨਕ ਜੀ ਪੈਦਾ ਹੋਏ, ਨਾਨਕ ਜੀ ਅੱਲਾ ਸੇ ਹੋਏ ਰਸੂਲ, ਹਕੀਕਤ ਮੇਂ ਅੱਲਾ ਕੋ ਥਾ ਯੇ ਕਬੂਲ। ਸਾਹਿਬਾਂ ਦੇ ਇਸ ਤਰਤ ਦੇ ਉੱਤੇ ਆਉਣ ਤੋਂ ਪਹਿਲਾਂ ਜੋ ਧਰਤੀ ਦੀ ਹਾਲਤ ਸੀ, ਜੋ ਇਨਸਾਨੀਅਤ ਦੀ ਹਾਲਤ ਸੀ, ਵਹਿਦੀਅਤ ਦਾ ਏਕਤਾ ਦਾ ਨਾਮੋ ਨਿਸ਼ਾਨ ਨਹੀਂ ਸੀ। ਹਰ ਕੌਮ ਫਿਰਕਿਆਂ ਵਿੱਚ ਵੰਡੀ ਹੋਈ ਸੀ, ਸਭ ਆਪੋ ਤਾਪੀ ਸੀ, ਪਈ ਗਿਲਾਨ ਜਗਤ ਵਿੱਚ ਉਹ ਜੋ ਹਾਲਤ ਸੀ। ਔਰ ਉਸ ਵੇਲੇ ਸਾਹਿਬਾਂ ਦਾ ਜੋ ਪ੍ਰਕਾਸ਼ ਹੋਇਆ, ਸਰ ਅਲਾਮਾ ਇਕਬਾਲ ਉਹ ਕਹਿ ਉੱਠਿਆ, ਫਿਰ ਉੱਠੀ ਆਖਰ ਸਦਾ ਤੋਹੀਦ ਕੀ ਪੰਜਾਬ ਸੇ, ਹਿੰਦ ਕੋ ਇੱਕ ਮਰਦੇ ਕਾਮਲ ਨੇ ਜਗਾਇਆ ਖਾਬ ਸੇ। ਉਹ ਹਿੰਦੁਸਤਾਨ ਜੋ ਸੁੱਤਾ ਪਿਆ ਸੀ, ਉਸਨੂੰ ਜਗਾਇਆ ਗੁਰੂ ਨਾਨਕ ਸਾਹਿਬ ਨੇ। ਔਰ ਕਿਹੜਾ ਉਪਦੇਸ਼ ਦਿੱਤਾ, ਕਿਹੜੀ ਵਿਸ਼ੇਸ਼ ਗੱਲ ਸੀ ਜਿਹੜੀ ਇਸ ਤੋਂ ਪਹਿਲਾਂ ਕਦੀ ਕਿਸੇ ਨੇ ਨਹੀਂ ਸੀ ਕੀਤੀ? ਉਹ ਸੀ ਵਹਿਦੀਅਤ ਦੀ, ਏਕਤਾ ਦੀ, ਸਾਰੇ ਸੰਸਾਰ ਨੂੰ ਇੱਕ ਪਰਿਵਾਰ ਬਣਾਉਣ ਦੇਣ ਦੀ। ਗੁਰੂ ਸਾਹਿਬ ਇਸ ਸੰਸਾਰ ਦੇ ਉੱਤੇ ਆ ਕੇ ਫਿਰ ਆਪਣੇ ਘਰ ਨਹੀਂ ਬੈਠੇ, ਉਹਨਾਂ ਨੇ ਚਾਰੋਂ ਦਿਸ਼ਾਵਾਂ ਵੱਲ ਉਹ ਲੰਬੀਆਂ ਯਾਤਰਾਵਾਂ ਕੀਤੀਆਂ। ਔਰ ਬੜੀ ਹੀ ਅਹਿਮ ਗੱਲ ਹੈ ਕਿ ਹਜ਼ੂਰ ਕੇਵਲ ਕਿਸੇ ਖਾਸ ਫਿਰਕੇ ਵੱਲ ਨਹੀਂ ਗਏ, ਉਹਨਾਂ ਨੇ ਕਿਸੇ ਖਾਸ ਦਿਸ਼ਾ ਵੱਲ ਨਹੀਂ ਗਏ। ਧਰਤ ਲੋਕਾਈ ਨੂੰ ਸੋਧਣ ਲਈ, ਪੂਰੀ ਸੰਸਾਰ ਲਈ, ਮਾਨਵਤਾ ਲਈ ਗੁਰੂ ਨਾਨਕ ਸਾਹਿਬ ਨੇ ਉਹ ਵਿਖੜੇ ਪੈਂਡੇ ਤੈਅ ਕੀਤੇ। ਗੁਰੂ ਨਾਨਕ ਸਾਹਿਬ ਨੂੰ ਬਖਸ਼ਿਸ਼ ਦਾ ਦਰ ਪਹਿਲੇ ਪ੍ਰਾਪਤ ਹੋ ਚੁੱਕਾ ਸੀ, ਸਾਹਿਬਾਂ ਨੂੰ ਅਕਾਲ ਪੁਰਖ ਵੱਲੋਂ ਬਖਸ਼ਿਸ਼ ਦਾ ਦਰ ਮਿਲ ਚੁੱਕਾ ਸੀ, ਉਹ ਬਖਸ਼ੇ ਜਾ ਚੁੱਕੇ ਸਨ। ਪਰ ਜਿਹੜੀ ਗੱਲ ਮੋਹਸਨ ਫਾਨੀ ਨੇ ਬੜੀ ਹੀ ਕਮਾਲ ਦੀ ਇੱਕ ਗੱਲ ਕਹੀ ਹੈ, ਉਸਨੇ ਇਸ਼ਾਰਾ ਕੀਤਾ ਹੈ ਦਬਿਸਤਾਨੇ ਮਜ਼ਾਹਬ ਵਿੱਚ ਕਿ ਪਿਛਲੇ ਜਨਮ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਰੀ ਤਪੱਸਿਆ ਕੀਤੀ। ਭਾਈ ਗੁਰਦਾਸ ਜੀ ਵੀ ਕਹਿੰਦੇ ਹਨ, ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰਸਿਓ ਬਣੇ ਆਈ, ਬਿਲਕੁਲ ਇਨ ਬਿਨ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਵੀ ਉਹਨਾਂ ਨੇ ਖੁਦ ਕਿਹਾ, ਤੈਂ ਹਮ ਅਧਿਕ ਤਪੱਸਿਆ ਸਾਧੀ। ਅਧਿਕ ਤਪੱਸਿਆ ਔਰ ਭਾਰੀ ਤਪੱਸਿਆ ਵਿੱਚ ਕੋਈ ਫਰਕ ਨਹੀਂ ਹੈ। ਮੋਹਸਨ ਫਾਨੀ ਦਬਿਸਤਾਨ ਵਿੱਚ ਲਿਖਦਾ ਹੈ ਕਿ ਹਜ਼ੂਰ ਨੇ ਜਦੋਂ ਭਾਰੀ ਤਪੱਸਿਆ ਕੀਤੀ ਤਾਂ ਉਹਨਾਂ ਦੀ ਰੱਬ ਨਾਲ ਬਣ ਆਈ, ਉਹ ਰੱਬ ਨਾਲ ਇੱਕ ਮਿਕ ਹੋ ਗਏ, ਜਿਸ ਨੂੰ ਕਹਿ ਲਿਆ ਜਾਏ ਦੁਆਤੇ ਏਕ ਰੂਪ ਹੋਏ ਗਏ। ਉਸ ਵੇਲੇ ਅਕਾਲ ਪੁਰਖ ਨੇ ਹੁਕਮ ਕੀਤਾ, ਨਾਨਕ ਤੂੰ ਜਨਮ ਮੁਕਤ ਹੈ, ਤੇਰੀ ਜਮਾਂ ਦੀ ਫਾਹੀ ਖਤਮ ਹੈ, ਤੂੰ ਜਨਮ ਮੁਕਤ ਹੈ,
ਤੂੰ ਇਸ ਮਾਰਗ ਦੇ ਉੱਤੇ ਮੁਕਤੀ ਦੇ ਮਾਰਗ 'ਤੇ ਜਾ ਸਕਦਾ ਹੈ। ਪਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੋਹਸਨ ਫਾਨੀ ਕਹਿੰਦਾ, ਅਜਬ ਪੈਗੰਬਰ ਹੈ, ਅਜਬ ਗੱਲ ਹੋਈ ਕਿ ਉਹ ਉਸ ਰਸਤੇ 'ਤੇ ਤੁਰ ਪਏ ਜਿੱਥੇ ਰੂਹਾਂ ਵਿਲਛ ਰਹੀਆਂ ਸਨ, ਤੜਪ ਰਹੀਆਂ ਸਨ, ਕੁਰਲਾ ਰਹੀਆਂ ਸਨ। ਸਾਹਿਬਾਂ ਨੇ ਜਦੋਂ ਇਹ ਮੰਜ਼ਰ ਦੇਖਿਆ, ਉਹ ਰੂਹਾਂ ਨੂੰ ਵੇਖਿਆ ਤਾਂ ਤਰਸ ਖਾ ਕੇ ਉਹ ਅਕਾਲ ਪੁਰਖ ਦੇ ਰੱਬ ਦੇ ਦਰ 'ਤੇ ਆਜ਼ਿਜ਼ ਹੋ ਕੇ ਟੈ ਪਏ ਔਰ ਕਹਿਣ ਲੱਗੇ, ਇਹਨਾਂ ਨੂੰ ਵੀ ਬਖਸ਼ ਲਓ। ਕਰਤਾ ਪੁਰਖ ਦਾ ਹੁਕਮ ਹੋਇਆ, ਇਹ ਰੂਹਾਂ ਬਖਸ਼ੀਆਂ ਨਹੀਂ ਜਾ ਸਕਦੀਆਂ। ਗੁਰੂ ਨਾਨਕ ਪਾਤਸ਼ਾਹ ਬਜ਼ਿੱਦ ਹੋ ਗਏ, ਆਜ਼ਿਜ਼ ਹੋ ਕੇ ਕਰਤਾ ਪੁਰਖ ਦੇ ਦਰ 'ਤੇ ਟੈ ਪਏ, ਇਹਨਾਂ ਨੂੰ ਬਖਸ਼ਿਸ਼ ਦਾ ਦਰ ਪ੍ਰਾਪਤ ਕਰਾਓ। ਅਕਾਲ ਪੁਰਖ ਵੱਲੋਂ ਹੁਕਮ ਹੋਇਆ, ਇਸ ਲਈ ਇੱਕ ਤਰੀਕਾ ਹੈ, ਇਹਨਾਂ ਨੂੰ ਮਨੁੱਖਾ ਜਨਮ ਦਿੱਤਾ ਜਾਏਗਾ। ਕਈ ਜਨਮ ਬੈ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ। ਫਿਰ ਇਹ ਮਨੁੱਖਾ ਜਨਮ ਜੋ ਦੁਰਲਭ ਦੇਹੀ ਹੈ, ਇਹਨਾਂ ਨੂੰ ਪ੍ਰਾਪਤ ਹੋਏਗੀ। ਉਸ ਵਿੱਚ ਇਹ ਚਾਹਣ ਤਾਂ ਆਪਣਾ ਆਪ ਸਵਾਰ ਸਕਣਗੇ। ਤਾਂ ਗੁਰੂ ਨਾਨਕ ਸਾਹਿਬ ਨੇ ਇੱਕ ਅਜਬ ਅਰਦਾਸ ਕੀਤੀ। ਉਹ ਅਕਾਲ ਪੁਰਖ ਨੂੰ ਕਹਿਣ ਲੱਗੇ, ਜੇ ਤੁਸੀਂ ਇਹਨਾਂ ਨੂੰ ਸੰਸਾਰ 'ਤੇ ਭੇਜਣਾ ਹੈ ਤਾਂ ਇਹਨਾਂ ਦੀ ਖਿਦਮਤ ਲਈ, ਇਹਨਾਂ ਦੀ ਸੇਵਾ ਲਈ, ਇਹਨਾਂ ਨੂੰ ਮਾਰਗ ਦੱਸਣ ਲਈ ਮੈਨੂੰ ਵੀ ਧਰਤੀ ਦੇ ਉੱਤੇ ਭੇਜਿਆ ਜਾਏ। ਜਨਮ ਮਰਨ ਦੋਹੂ ਮੈਂ ਨਾਹੀਂ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਓ ਲੈਣ ਮਿਲਾਏ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਮਕਸਦ ਲਈ ਆਏ। ਬਲਿਹਾਰੀ ਗੁਰੇ ਆਪਣੇ ਦਿਓਹਾੜੀ ਸਦਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਬਾਰ। ਉਸ ਆਪ ਨਾਰਾਇਣ ਕਲਾਤਾਰ, ਜਗਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਅਕਾਲ ਪੁਰਖ ਦੇ ਸਰਗੜ ਸਰੂਪ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਅੱਜ ਦੇ ਦਿਨ ਰਾਏ ਪੋਏ ਕੀ ਤਲਵੰਡੀ ਵਿਖੇ ਹੋਇਆ। ਔਰ ਕਿਤਨੀ ਹੈਰਾਨੀ ਦੀ ਗੱਲ ਹੈ, ਅੱਜ ਅਸੀਂ ਆਪਸ ਵਿੱਚ ਪੰਜ ਬੰਦੇ ਬਹਿ ਕੇ ਅਸੀਂ ਵਿਚਾਰ ਨਹੀਂ ਕਰ ਸਕਦੇ। ਪਰ ਉਹ ਕਿਹੜਾ ਕਰਿਸ਼ਮਾ ਸੀ, ਉਹ ਕਿਹੜੀ ਤਾਕਤ ਸੀ ਜਿਸ ਦੇ ਨਾਲ ਗੁਰੂ ਨਾਨਕ ਸਾਹਿਬ ਉਹ 1.5 ਸਾਲ ਮੱਕੇ ਦੇ ਵਿੱਚ ਰਹੇ। ਆਖਰ ਉਹ ਕਿਹੜੀ ਕਾਮਨ ਚੀਜ਼ ਹੋਏਗੀ, ਉਹ ਕਿਹੜੀ ਗੁਫ਼ਤਗੂ ਦੀ, ਉਹ ਕਿਹੜੇ ਵਿਚਾਰਾਂ ਦੀ ਸਾਂਝ ਹੋਏਗੀ ਜਿਸ ਦੇ ਨਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੱਕੇ ਦੇ ਵਿੱਚ 1.5 ਸਾਲ ਰਹਿੰਦੇ ਹਨ। ਜਿਸ ਇਲਾਕੇ ਨੂੰ ਮਲੇਛ ਦੇਸ਼ ਕਿਹਾ ਜਾਂਦਾ ਸੀ, ਜਿਸ ਇਲਾਕੇ ਨੂੰ ਮਲੇਛ ਭੂਮੀ ਕਿਹਾ ਜਾਂਦਾ ਸੀ, ਉਸ ਦੇ ਵਿੱਚ ਗੁਰੂ ਨਾਨਕ ਸਾਹਿਬ ਇਤਨਾ ਲੰਬਾ ਸਮਾਂ ਵਿਚਰਦੇ ਹਨ। ਉਹ ਜੋਗੀ ਜਿਹੜੇ ਆਪਣਾ ਘਰ ਘਾਟ ਛੱਡ ਚੁੱਕੇ ਸਨ, ਜਿਹੜੇ ਆਪਣਾ ਫਰਜ਼ ਛੱਡ ਚੁੱਕੇ ਸਨ, ਉਹਨਾਂ ਦੇ ਵਿੱਚ ਜਾ ਕੇ ਗੁਰੂ ਨਾਨਕ ਸਾਹਿਬ ਉਹਨਾਂ ਦੇ ਵਿੱਚ ਜਾਂਦੇ ਹਨ। ਕਦੇ ਉਹ ਠੱਗਾਂ ਦੇ ਦੇਸ਼ ਵਿੱਚ ਜਾਂਦੇ ਹਨ। ਠੱਗ ਜਿਵੇਂ ਅਸੀਂ ਆਮ ਸਮਝਦੇ ਹਾਂ, ਇਹ ਠੱਗ ਨਹੀਂ ਹੁੰਦਾ। ਠੱਗੀ ਹਿੰਦੁਸਤਾਨ ਦਾ ਇੱਕ ਪ੍ਰੋਫੈਸ਼ਨ ਸੀ। ਠੱਗ ਇੰਟਰਨੈਸ਼ਨਲ ਰੋਬਰਸ ਨੂੰ ਕਿਹਾ ਜਾਂਦਾ ਸੀ, ਜਿਹੜੇ ਭੇਸ ਵਟਾ ਕੇ ਬੜੇ ਪੱਧਰ ਪੁਰਸ਼ ਹੁੰਦੇ ਸਨ, ਜਿਹੜੇ ਜ਼ਿਆਦਾਤਰ ਕਾਲੀ ਦੇ ਉਪਾਸ਼ਕ ਹੁੰਦੇ ਸਨ। ਹਿੰਦੁਸਤਾਨ ਦਾ ਇੱਕ ਪੇਸ਼ਾ ਸੀ ਠੱਗੀ। ਉਹ ਜਿਹੜੇ ਸਮਰਾਂਤ ਔਰ ਜਿਹੜੇ ਅੱਛੇ ਘਰਾਣਿਆਂ ਦੇ ਲੋਕ ਹੁੰਦੇ ਸਨ, ਉਹ ਤੀਰਥ ਯਾਤਰਾ 'ਤੇ ਜਾ ਰਹੇ ਲੋਕਾਂ ਦੇ ਨਾਲ, ਧਾਰਮਿਕ ਜਿਹੜੇ ਕਾਫਲੇ ਸਨ ਉਹਨਾਂ ਦੇ ਨਾਲ ਰਲ ਜਾਂਦੇ ਸਨ। ਉਹਨਾਂ ਦੇ ਕੋਲ ਕੋਈ ਹਥਿਆਰ ਨਹੀਂ ਸੀ ਹੁੰਦਾ ਉਹਨਾਂ ਠੱਗਾਂ ਕੋਲ, ਉਹਨਾਂ ਕੋਲ ਕੇਵਲ ਇੱਕ ਰੁਮਾਲ ਹੁੰਦਾ ਸੀ ਔਰ ਉਹ ਨਾਲ ਤੁਰਦੇ ਸਨ, ਭਜਨ ਬੰਦਗੀ ਕਰਦੇ ਜਾਂਦੇ ਸਨ ਔਰ ਜਿਸ ਵੇਲੇ ਮੌਕਾ ਦੇਖਦੇ ਸਨ ਤਾਂ ਉਸ ਵੇਲੇ ਉਸ ਰੁਮਾਲ ਦੇ ਨਾਲ ਉਸ ਵਿਅਕਤੀ ਦਾ ਗਰਦਨ ਗਲਾ ਘੋਟ ਦਿੰਦੇ ਸਨ ਔਰ ਉਸਦੀ ਸਾਰਾ ਪੈਸਾ ਲੁੱਟ ਲੈਂਦੇ ਸਨ। ਉਸ ਦੇ ਵਿੱਚੋਂ ਉਹ ਕੁਛ ਦੇਵੀ ਦੀ ਉਪਾਸ਼ਨਾ ਵਿੱਚ ਉਹ ਦੇਵੀ ਨੂੰ ਭੇਟ ਕਰਦੇ ਸਨ
ਕੁਛ ਆਪਣੇ ਇਲਾਕੇ ਦੇ ਰਾਜੇ ਨੂੰ ਭੇਟ ਕਰਦੇ ਸਨ ਔਰ ਬਾਕੀ ਆਪਣੇ ਕੋਲ ਰੱਖਦੇ ਸਨ। ਇਹ ਠੱਗ ਸੀ ਗੁਰੂ ਨਾਨਕ ਪਾਤਸ਼ਾਹ ਉਹਨਾਂ ਦੇ ਨਾਲ ਵੀ ਗਏ, ਉਹਨਾਂ ਨੂੰ ਜਾ ਕੇ ਵੀ ਉਹਨਾਂ ਨੂੰ ਸਿੱਧੇ ਮਾਰਗ 'ਤੇ ਉਹਨਾਂ ਨੂੰ ਸੱਜਣ ਬਣਾ ਦਿੱਤਾ। ਗੁਰੂ ਨਾਨਕ ਪਾਤਸ਼ਾਹ ਕਿਸ ਦੇ ਕੋਲ ਨਹੀਂ ਗਏ? ਜੇਕਰ ਸੁਮੇਰ ਪਰਬਤ 'ਤੇ ਗਏ ਹਨ ਤਾਂ ਹਜ਼ੂਰ ਦਾ ਬਸਤਰ ਕੀ ਹੋ ਜਾਏ ਹਨ? ਜਨਮ ਸਾਖੀ 'ਚੋਂ ਕਦੀ ਪੁੱਛੀਏ ਤਾਂ ਜਨਮ ਸਾਖੀ ਗਵਾਹੀ ਦਿੰਦੀ ਹੈ, ਹਜ਼ੂਰ ਨੇ ਚਮੜੇ ਦੇ ਕੱਪੜੇ ਪਾਏ ਹਨ, ਕਮਰ 'ਤੇ ਰੱਸੇ ਲਿਪਟੇ ਹਨ, ਹੱਥ ਵਿੱਚ ਕੁਹਾੜੀ ਹੈ, ਇੱਕ ਮਾਊਂਟੇਨੀਅਰ ਦੀ ਡਰੈਸ ਹੈ। ਕੀ ਲੋੜ ਪੈ ਗਈ ਗੁਰੂ ਨਾਨਕ ਪਾਤਸ਼ਾਹ ਨੂੰ ਇਤਨੇ ਵਿਖੜੇ ਪੈਂਡੇ ਤੈਅ ਕਰਨ ਦੀ? ਪਰ ਅਕਾਲ ਪੁਰਖ ਨਾਲ ਵਾਅਦਾ ਕੀਤਾ ਸੀ, ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਕਾਲ ਕਮਾਈ, ਰੇਤ ਅੱਕ ਆਹਾਰ ਕਰ, ਰੋੜਾਂ ਦੀ ਗੁਰਕਰੀ ਵਿਛਾਈ। ਸਾਡੇ ਵਰਗਿਆਂ ਨੂੰ, ਵਿਲਚ ਰਹੀਆਂ ਰੂਹਾਂ ਨੂੰ ਉਸ ਮਾਰਗ 'ਤੇ ਪਾਉਣ ਲਈ ਸਾਰੇ ਸੰਸਾਰ ਨੂੰ ਕੇਵਲ ਇੱਕ ਪੈਗਾਮ ਦਿੱਤਾ, ਹੋਰ ਕੋਈ ਪੈਗਾਮ ਨਹੀਂ ਦਿੱਤਾ। ਕੇਵਲ ਇੱਕੋ ਇੱਕ ਗੱਲ ਸੀ, ਏਕ ਪਿਤਾ ਏਕ ਸਕੇ ਹਮ ਵਾਰਗ, ਤੂੰ ਮੇਰਾ ਗੁਰ ਹੈ। ਸਾਰਿਆਂ ਦਾ ਕਰਤਾ ਇੱਕ ਹੈ, ਸਾਰਿਆਂ ਦਾ ਸਿਰਜਣਹਾਰ ਇੱਕ ਹੈ। ਜਿਤਨੇ ਵੀ ਮਹਾਂਪੁਰਸ਼ ਹੋ ਚੁੱਕੇ ਹਨ, ਆਪਣੇ ਆਪਣੇ ਸਮੇਂ 'ਚ ਹੋ ਚੁੱਕੇ ਹਨ, ਭਾਵੇਂ ਉਹ ਅਵਤਾਰ ਹਨ, ਉਹ ਭਾਵੇਂ ਪੈਗੰਬਰ ਹਨ, ਉਹ ਸਾਰੇ ਮੁਬਾਰਕ ਹਨ। ਉਹ ਮੇਰੇ ਕਰਤਾ ਪੁਰਖ ਦੀ ਇੱਕ ਛੋਟੀ ਜਿਹੀ ਕਿਰਤ ਹਨ। ਉਹ ਕਰਤਾ ਪੁਰਖ ਕਿੰਨਾ ਸੋਹਣਾ ਹੈ, ਜਿਸ ਦੀ ਰਚਨਾ, ਜਿਸ ਦੀ ਕਿਰਤ ਇਤਨੀ ਸੋਹਣੀ ਹੈ। ਇਹ ਪੈਗਾਮ ਸੀ ਜਿਸ ਨੂੰ ਲੈ ਕੇ ਹਜ਼ੂਰ ਮੱਕੇ ਦੇ ਵਿੱਚ ਗਏ ਹਨ, ਜਿਸ ਨੂੰ ਲੈ ਕੇ ਸਿੱਧਾਂ ਦੇ ਕੋਲ ਗਏ ਹਨ, ਔਰ ਉਹਨਾਂ ਨੂੰ ਖੁੰਦਕ ਦਵਾ ਕੇ, ਖਾਧੀ ਖੁਣਸ ਜੁਗੀਸਰਾਂ ਉਹਨਾਂ ਨੂੰ ਖੁੰਦਕ ਦਵਾ ਕੇ ਅਗਲੀ ਵਾਰ ਉਹਨਾਂ ਨੂੰ ਮਾਤ ਲੋਕ ਵਿੱਚ ਵਾਪਸ ਲੈ ਕੇ ਆਏ ਹਨ। ਸਾਹਿਬਾਂ ਦੀ ਅਗਲੀ ਮੁਲਾਕਾਤ ਅਚਲ ਬਟਾਲੇ ਵਿੱਚ ਹੋਈ ਹੈ। ਉਹਨਾਂ ਨੇ ਪੁੱਛਿਆ, ਸਾਹਿਬਾਂ ਨੇ ਉਹਨਾਂ ਨੂੰ ਕਿਤਨੀ ਤਾੜਨਾ ਕੀਤੀ ਕਿ ਆਗੇ ਪਾਛੇ ਰੋਵੇ ਪੂਤ, ਜੋਗ ਨਾ ਪਾਇਆ ਜੁਗਤ ਗਵਾਈ, ਕਿਤ ਕਾਰਨ ਸਿਰ ਛਾਈ ਪਾਈ, ਕਾਹਦੇ ਲਈ ਤੁਸੀਂ ਸਿਰ 'ਚ ਸੁਆ ਪਾਈ ਹੈ? ਤਾਂ ਉਹਨਾਂ ਨੇ ਹਜ਼ੂਰ ਨੂੰ ਪੁੱਛਿਆ, ਕੀ ਤੂੰ ਆਪਣੇ ਬੱਚੇ ਨਹੀਂ ਛੱਡ ਆਇਆ? ਕੀ ਤੂੰ ਆਪਣਾ ਪਰਿਵਾਰ ਨਹੀਂ ਛੱਡ ਆਇਆ? ਤਾਂ ਹਜ਼ੂਰ ਨੇ ਜਿਹੜਾ ਮੈਸੇਜ ਦਿੱਤਾ, ਜਿਹੜਾ ਸੰਦੇਸ਼ ਦਿੱਤਾ, ਕਦੀ ਉਸਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ। ਗੁਰੂ ਨਾਨਕ ਸਾਹਿਬ ਕਿਸ ਨੂੰ ਐਡਰੈਸ ਕਰ ਰਹੇ ਹਨ? ਉਹਨਾਂ ਦੀ ਆਡੀਅੰਸ ਕਿਹੜੀ ਹੈ? ਉਹ ਕਿਸ ਨੂੰ ਮੁਖਾਤਬ ਹੋ ਰਹੇ ਹਨ? ਗੁਰੂ ਸਾਹਿਬ ਉਹਨਾਂ ਸਿੱਧਾਂ ਨੂੰ ਕਹਿ ਰਹੇ ਹਨ, ਕਹਿ ਰਹੇ ਹਨ, ਗੁਰਮੁਖ ਖੋਜਤ ਭੈ ਉਦਾਸੀ, ਮੈਂ ਤਾਂ ਗੁਰਮੁਖ ਲੱਭਣ ਆਇਆ ਹਾਂ। ਗੁਰਮੁਖ ਕੌਣ ਹੈ? ਜਿਸ ਦਾ ਮੂੰਹ ਕਰਤਾ ਪੁਰਖ ਵੱਲ ਹੈ, ਜਿਸ ਦਾ ਮੂੰਹ ਪਰਮਾਤਮਾ ਵੱਲ ਹੈ, ਜੋ ਗੁਰੂ ਦੀ ਗੱਲ ਸੁਣ ਰਿਹਾ ਹੈ, ਜੋ ਰੱਬ ਦੀ ਗੱਲ ਸੁਣ ਰਿਹਾ ਹੈ, ਜੋ ਪਰਮਾਤਮਾ ਦੀ ਗੱਲ ਸੁਣ ਰਿਹਾ ਹੈ। ਦੂਸਰੇ ਪਾਸੇ ਉਹ ਹੈ ਜਿਹੜੇ ਮਨਮੁਖ ਹਨ, ਜਿਹੜੇ ਮਨ ਦੀ ਗੱਲ ਸੁਣ ਰਹੇ ਹਨ। ਦੋ ਹੀ ਕੈਟਾਗਰੀ ਗੁਰੂ ਨਾਨਕ ਸਾਹਿਬ ਨੂੰ ਨਜ਼ਰ ਆਈਆਂ, ਇੱਕ ਗੁਰਮੁਖ ਹੈ, ਇੱਕ ਮਨਮੁਖ ਹੈ। ਉਸ ਸ਼੍ਰੇਣੀ ਨੂੰ ਗੁਰੂ ਵੱਲ ਜੋੜਨਾ, ਪਰਮਾਤਮਾ ਵੱਲ ਜੋੜਨਾ, ਉਸਦੇ ਲਈ ਹਜ਼ੂਰ ਨੇ ਇਤਨੀਆਂ ਲੰਬੀਆਂ ਯਾਤਰਾਵਾਂ ਕੀਤੀਆਂ, ਇਤਨੀਆਂ ਕਾਲਣਾ ਕਾਲੀਆਂ। ਅਸੀਂ ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ, ਉਸ ਤੋਂ ਬਾਅਦ ਤਸਵੀਰਾਂ ਦੇ ਰਾਹੀਂ ਅਸੀਂ ਗੁਰੂ ਸਾਹਿਬ ਦੇ ਉਸ ਪਾਵਨ ਜੀਵਨ ਨੂੰ ਬੜੇ ਥੋੜ੍ਹੇ ਜਿਹੇ ਸਮੇਂ ਵਿੱਚ ਅਸੀਂ ਕੋਸ਼ਿਸ਼ ਕਰੀਏ ਕਿ ਇੱਕ ਝਲਕ ਮਾਤਰ ਅਸੀਂ ਦੇਖ ਸਕਦੇ ਹਾਂ। ਅਸੀਂ ਵਡਭਾਗੀ ਹੋਵਾਂਗੇ ਜੇ ਉਹਨਾਂ ਦੇ ਜੀਵਨ ਦੀ ਇੱਕ ਝਲਕ ਮਾਤਰ, ਉਸਦੀ ਇੱਕ ਰੋਸ਼ਨੀ ਮਾਤਰ ਵੀ ਅਗਰ ਸਾਡੇ ਅੰਦਰ ਘਰ ਘਰ ਜਾਏ। ਨਹੀਂ ਤਾਂ ਉਹ ਇਤਨੀ ਪ੍ਰਚੰਡ ਰੋਸ਼ਨੀ ਹੈ, ਅਸੀਂ ਉਸਨੂੰ ਬਰਦਾਸ਼ਤ ਕਰਨ ਲਾਇਕ ਵੀ ਨਹੀਂ ਹਾਂ। ਸੋ ਇੱਕ ਛੋਟੇ ਜਿਹੇ ਬ੍ਰੇਕ, ਉਸ ਦੇ ਬਾਅਦ ਆਪ ਦੀ ਸੇਵਾ ਵਿੱਚ ਫਿਰ ਹਾਜ਼ਰ ਹਾਂ। ਹਲੇ ਯਾਰਾ, ਖੁਸ਼ਖਬਰੀ, ਸਾਹਿਬਾਂ ਦੇ ਪ੍ਰਕਾਸ਼ ਉਤਸਵ ਦੇ ਉੱਤੇ, ਉਹਨਾਂ ਦੇ ਪ੍ਰਕਾਸ਼ ਦਿਵਸ ਦੇ ਉੱਤੇ
ਖੁਸ਼ੀਆਂ ਵੰਡਦੇ ਹੋਏ, ਵਧਾਈਆਂ ਲੈਂਦੇ ਹੋਏ ਆਪ ਦਾ ਮੁੜ ਸਵਾਗਤ ਹੈ। ਅਸੀਂ ਸਤਿਗੁਰ ਸੱਚੇ ਪਾਤਸ਼ਾਹ ਦੇ ਉਸ ਅਗੰਮੀ ਜੀਵਨ ਦੀਆਂ ਕੁਛ ਕੁ ਝਲਕਾਂ ਜਿਹੜੀਆਂ ਅਸੀਂ ਤਸਵੀਰਾਂ ਰਾਹੀਂ ਵੇਖਣ ਦੀ ਕੋਸ਼ਿਸ਼ ਕਰਾਂਗੇ, ਔਰ ਫਿਰ 9 ਵਜੇ ਅਸੀਂ ਆਪ ਦੀਆਂ ਕਾਲਸ ਲਵਾਂਗੇ ਇਸ ਪ੍ਰੋਗਰਾਮ ਦੇ ਬਾਰੇ ਜਾਂ ਹੋਰ ਆਪ ਜੋ ਸੁਝਾਅ ਦੇਣਾ ਚਾਹਣ। ਸਭ ਤੋਂ ਪਹਿਲੀ ਤਸਵੀਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਾਰੇ ਜਿਹੜੀ ਗੱਲ ਕਹੀ, ਸਤਿਗੁਰੂ ਨਾਨਕ ਪ੍ਰਗਟਿਆ ਮਿੱਠੀ ਧੁੰਦ ਜਗ ਚਾਨਣ ਹੋਆ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ, ਸਿੰਘ ਬੁੱਕੇ ਮਿਰਗਾਵਲੀ ਪੰਨੀ ਜਾਏ ਨਾ ਤੀਰ ਤਰੋਆ, ਜਿੱਥੇ ਬਾਬਾ ਪੈਰ ਤਰੇ ਪੂਜਾ ਆਸਣ ਥਾਪਣ ਸੋਆ, ਸਿੱਧ ਆਸਣ ਸਭ ਜਗਤ ਦੇ ਨਾਨਕ ਆਦਮਤੇ ਜੇ ਕੋਆ, ਘਰ ਘਰੇ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋਆ, ਬਾਬੇ ਤਾਰੇ ਚਾਰ ਚੱਕ ਨੌਖੰਡ ਪ੍ਰਿਥਵੀ ਸੱਚਾ ਟੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਇਹ ਜਿਹੜਾ ਪੈਗਾਮ ਸੀ ਕਿ ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ, ਇਹ ਬਹੁਤ ਰਮਜ਼ ਹੈ, ਇਹ ਕਮਾਲ ਦੀ ਗੱਲ ਹੈ। ਜਦੋਂ ਸੂਰਜ ਚੜ੍ਹਦਾ ਹੈ ਤਾਰੇ ਮਰਦੇ ਨਹੀਂ, ਐਸੇ ਐਸੇ ਤਾਰੇ ਹਨ ਜੋ ਸੂਰਜ ਤੋਂ ਹਜ਼ਾਰਾਂ ਗੁਣਾ ਵੱਡੇ ਹਨ, ਉਹਨਾਂ ਦੀ ਤਾਕਤ ਬਹੁਤ ਵੱਡੀ ਹੈ, ਉਹਨਾਂ ਦਾ ਪ੍ਰਚੰਡ ਪ੍ਰਤਾਪ ਹੈ, ਪਰ ਜਦੋਂ ਸੂਰਜ ਚੜ੍ਹਦਾ ਹੈ ਉਹ ਖਤਮ ਨਹੀਂ ਹੁੰਦੇ। ਸਾਡਾ ਕੰਮ, ਧਰਤੀ ਮਾਤ ਲੋਕ ਦੇ ਵਿੱਚ ਜੀਣ ਵਾਲਿਆਂ ਦਾ ਕੰਮ ਉਹ ਸੂਰਜ ਦੇ ਸਕਦਾ ਹੈ, ਉਹ ਵਿਸ਼ਾਲ ਤਾਰੇ ਨਹੀਂ ਦੇ ਸਕਦੇ। ਸਾਡੀਆਂ ਫਸਲਾਂ ਸੂਰਜ ਨੇ ਸੁਕਾਉਣੀਆਂ ਹਨ, ਸਾਡੀਆਂ ਫਸਲਾਂ ਸੂਰਜ ਨੇ ਪਕਾਉਣੀਆਂ ਹਨ, ਸਾਡੇ ਸਾਰੇ ਕੰਮ ਸੂਰਜ ਤੋਂ ਹੋਣੇ ਹਨ। ਉਹ ਤਾਰੇ ਵਿਸ਼ਾਲ ਹੁੰਦੇ ਹੋਏ ਉਹ ਫਿਲਾਸਫੀਜ਼, ਮਹਾਨ ਫਿਲਾਸਫੀ, ਉਹ ਸਿਧਾਂਤ, ਮਹਾਨ ਸਿਧਾਂਤ ਸਨ। ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਕਿਸੇ ਨੂੰ ਰੱਦ ਨਹੀਂ ਕੀਤਾ, ਕਿਸੇ ਨੂੰ ਖਤਮ ਨਹੀਂ ਕੀਤਾ, ਕਿਸੇ ਨੂੰ ਸਮਾਪਤ ਨਹੀਂ ਕੀਤਾ। ਗਾਵਣ ਤੁਧ ਨੂੰ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ, ਗਾਵਣ ਤੁਧ ਨੂੰ ਸਿੱਧ ਸਮਾਧੀ ਅੰਦਰ, ਗਾਵਣ ਤੁਧ ਨੂੰ ਸਾਧ ਵਿਚਾਰੇ, ਗਾਵਣ ਤੁਧ ਨੂੰ ਜਤੀ ਸਤੀ ਸੰਤੋਖੀ, ਇਤਨਾ ਕੁਛ ਕਹਿ ਕੇ ਅਖੀਰ ਵਿੱਚ ਕੀ ਬਖਸ਼ਿਸ਼ ਕਰ ਰਹੇ ਹਨ, ਸਹੀ ਤੁਧ ਨੂੰ ਗਾਵਣ ਜੋ ਤੁਧ ਪਾਵਨ। ਜੇ ਤੈਨੂੰ ਚੰਗੇ ਲੱਗਦੇ ਹਨ ਤਾਂ ਫਿਰ ਮੈਂ ਮਾੜਾ ਕਿੱਦਾਂ ਕਹਿ ਸਕਦਾ। ਇਹ ਮਹਾਨ ਫਿਲਾਸਫੀ ਸਾਹਿਬਾਂ ਨੇ ਦਿੱਤੀ, ਸੋ ਜਿਸ ਦੇ ਬਾਰੇ ਭਾਈ ਗੁਰਦਾਸ ਜੀ ਨੇ ਕਿਹਾ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ, ਤਾਰੇ ਛੁਪ ਗਏ, ਉਹ ਰੋਸ਼ਨੀ ਗੁਰੂ ਨਾਨਕ ਪਾਤਸ਼ਾਹ ਦੀ ਰੋਸ਼ਨੀ ਇਤਨੀ ਚਕਾ ਚੌਂਦ ਕਰਨ ਵਾਲੀ ਸੀ ਕਿ ਕਰ ਕਰ ਬਾਬਾ ਗਾਵੀਏ, ਹੱਟ ਖੁੱਲ ਗਈ ਬਾਬੇ ਨਾਨਕ ਦੀ, ਸੌਦਾ ਲੈਣਗੇ ਨਸੀਬਾਂ ਵਾਲੇ। ਸਾਹਿਬਾਂ ਨੂੰ ਹਰ ਇੱਕ ਨੇ ਤਸਲੀਮ ਕੀਤਾ, ਹਰ ਇੱਕ ਨੇ ਬਾਬੇ ਨੂੰ ਸਿਜਦਾ ਕੀਤਾ, ਔਰ ਝਗੜਾ ਸੀ ਉਹਨਾਂ ਦੇ ਆਉਣ ਕਰਕੇ ਇੱਕ ਝਗੜਾ ਵੀ ਪੈਦਾ ਹੋਇਆ। ਉਹ ਝਗੜਾ ਇਹ ਨਹੀਂ ਸੀ, ਝਗੜਾ ਇਹ ਸੀ ਕਿ ਬਾਬਾ ਮੇਰਾ ਹੈ, ਉਹ ਕਹਿੰਦੇ ਬਾਬਾ ਮੇਰਾ ਹੈ, ਬਾਬਾ ਸਾਰਿਆਂ ਦਾ ਸੀ। ਕਰ ਕਰ ਬਾਬਾ ਗਾਵੀਏ, ਇਹ ਜਿਹੜਾ ਪੈਗਾਮ ਸਾਹਿਬਾਂ ਨੇ ਜਿਹੜਾ ਦਿੱਤਾ, ਜਿਹੜੀ ਵਹਿਦੀਅਤ ਦਾ, ਜਿਹੜੀ ਇਨਸਾਨੀਅਤ ਨੂੰ ਉਹ ਜਿਹੜਾ ਪੈਗਾਮ ਸਾਹਿਬਾਂ ਨੇ ਦਿੱਤਾ, 14 ਰਤਨ ਮਿਥਿਹਾਸ ਵਿੱਚ ਅੰਕਿਤ ਹਨ, 14 ਰਤਨ ਨਿਕਾਲੇ, 14 ਰਤਨ ਜਿਹੜੇ ਸਨ ਸਮੁੰਦਰ ਮੰਥਨ ਚੋਂ ਮਿਥਿਹਾਸ ਨੇ ਕੱਢੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆ ਕੇ 14 ਰਤਨ ਇੱਕ ਥਾਲ ਵਿੱਚ ਪਰੋਸ ਕੇ ਦਿੱਤੇ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗ ਗੁਰਪ੍ਰਸਾਦ, ਇਹ 14 ਅੱਖਰ ਹਨ, ਇਹ 14 ਰਤਨ ਹਨ ਜਿਹੜੇ ਸਾਹਿਬਾਂ ਨੇ ਦਿੱਤੇ। ਥਾਲ ਵਿੱਚ 3 ਵਸਤੂ ਪਈ, ਉਹ ਸਤ ਸੰਤੋਖ ਵਿਚਾਰੋ। ਇਹ ਜਿਹੜੇ ਅੰਮ੍ਰਿਤ ਰਤਨ ਹਨ, ਇਹ ਜਿਹੜੇ ਅਨਮੋਲ ਰਤਨ ਸਨ, ਜਿਹਨਾਂ ਦੀ ਸਾਰੀ ਇਹਨਾਂ ਦੀ ਵਿਆਖਿਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਦਿੱਤੀ।
ਜਿਹੜੀ ਜੁਗੋ ਜੁਗ ਅਟਲ ਚੰਵਰ ਛਤਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਹਨਾਂ 14 ਰਤਨਾਂ ਦੀ ਵਿਆਖਿਆ ਹੈ। ਔਰ ਇਹ ਨਾ ਹਿੰਦੂ ਹਨ ਨਾ ਮੁਸਲਮਾਨ ਹਨ, ਇਹ ਤਾਂ ਉਸ ਕਰਤਾ ਪੁਰਖ ਦੀ ਅਗੰਮੀ ਬਖਸ਼ਿਸ਼ ਹਨ। ਜੇ ਕੋ ਖਾਵੇ ਜੇ ਕੋ ਪੁੰਚੇ ਤਿਸਕਾ ਹੋਏ ਉਧਾਰੋ, ਜੋ ਵੀ ਇਸ ਨੂੰ ਵਰਤੇਗਾ ਔਰ ਜਿਹਨਾਂ ਨੇ ਇਸ ਨੂੰ ਖਾ ਲਿਆ, ਹਾਜੀ ਮਿਸਕੀਨ ਵਰਗੇ ਆਏ ਜਦੋਂ ਉਹਨਾਂ ਨੇ ਉਹ ਚੰਦਨ ਦਾ ਚੌਰ ਜਦੋਂ ਹਰਿਮੰਦਰ ਸਾਹਿਬ ਵਿੱਚ ਪੇਟ ਕੀਤਾ ਤਾਂ ਉਹ ਜ਼ਾਰੋ ਜ਼ਾਰ ਰੋ ਰਹੇ ਸਨ। ਉਹ ਕਹਿ ਰਹੇ ਸਨ ਕਿ ਜਦੋਂ ਮੈਂ ਮੱਕੇ ਦੇ ਵਿੱਚ ਗਿਆ ਤਾਂ ਮੈਂ ਉਹਦੀ ਤਵਾਫ ਕੀਤੀ, ਜਦੋਂ ਮੈਂ ਉਹਦੀ ਪਰਿਕਰਮਾ ਕੀਤੀ ਮੱਕੇ ਦੀ, ਮੈਨੂੰ ਮੱਕੇ ਦੇ ਵਿੱਚ ਉੱਥੇ ਪਈ ਹੋਈ ਤਰੇੜ ਨਜ਼ਰ ਆਈ। ਹਾਜੀ ਮਸਕੀਨ ਕਹਿਣ ਲੱਗੇ, ਮੈਨੂੰ ਪਤਾ ਨਾ ਲੱਗਾ ਇਹ ਕਿਸ ਤਰ੍ਹਾਂ ਹੋਇਆ। ਕਈਆਂ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਹਿੰਦੁਸਤਾਨ 'ਚੋਂ ਇੱਕ ਪੀਰ ਆਏ ਸਨ ਜਿਹੜੇ ਇੱਥੇ ਪਹੁੰਚੇ, ਮੱਕੇ ਨੇ ਉਹਨਾਂ ਦੀ ਤਵਾਫ ਕੀਤੀ, ਮੱਕੇ ਨੇ ਉਹਨਾਂ ਦੀ ਪਰਿਕਰਮਾ ਕੀਤੀ, ਇਹ ਤਰੇੜ ਆ ਗਈ। ਤਾਂ ਕਹਿਣ ਲੱਗੇ, ਮੈਂ ਲੱਭਦਾ ਲੱਭਦਾ ਉਹਨਾਂ ਦੇ ਦਰ ਦੀ ਪਰਿਕਰਮਾ ਕਰਨ ਆਇਆ ਹਾਂ। ਹੱਟ ਖੁੱਲ ਗਈ ਬਾਬੇ ਨਾਨਕ ਦੀ, ਸੌਦਾ ਲੈਣਗੇ ਨਸੀਬਾਂ ਵਾਲੇ। ਅਗਲੀ ਜਿਹੜੀ ਤਸਵੀਰ ਹੈ ਜਿਹੜੀ ਆਪ ਵੇਖ ਰਹੇ ਹੋ, ਇਹ ਵੀ ਉਸੇ ਪੈਗਾਮ ਨੂੰ ਦੱਸਦੀ ਹੈ ਕਿ ਜਿਸ ਦੇ ਬਾਰੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੁਦ ਕਿਹਾ ਹੈ ਕਿ ਤਿੰਨ ਬੇਦੀਅਨ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦਏ, ਜੈ ਤੈ ਭਏ ਸਹਾਏ, ਤਿੰਨ ਇਹ ਕਲਮੋ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ, ਜੋ ਤਾਂ ਕਿ ਮਾਰਗ ਮੈਂ ਆਏ, ਤੇ ਕਬਹੂ ਨਹੀਂ ਪਾਪ ਸੰਤਾਏ, ਜੇ ਜੇ ਪੰਥ ਤਵਨ ਕੇ ਪਰੇ, ਪਾਪ ਤਾਪ ਤਿਨਕੇ ਪ੍ਰਭ ਹਰੇ, ਦੁੱਖ ਭੂਖ ਕਬਹੂ ਨਾ ਸੰਤਾਏ, ਜਾਲ ਕਾਲ ਕੇ ਬੀਚ ਨਾ ਆਏ। ਜਿਹੜੀ ਅਗਲੀ ਤਸਵੀਰ ਆਪ ਵੇਖ ਰਹੇ ਹੋ, ਇਹ ਨਨਕਾਣਾ ਸਾਹਿਬ ਦੀ ਉਹ ਪਾਵਨ ਧਰਤੀ ਹੈ, ਇਹ ਉਹ ਸਟੇਸ਼ਨ ਹੈ ਉੱਥੇ ਦਾ। ਅਗਲੀ ਤਸਵੀਰ ਵਿੱਚ ਵੀ ਨਨਕਾਣਾ ਸਾਹਿਬ ਦੇ ਉਸੇ ਸਥਾਨ ਦਾ ਮੰਜ਼ਰ ਹੈ, ਨਜ਼ਾਰਾ ਹੈ। ਤੇਜਾ ਸਿੰਘ ਸਾਬਰ ਕਹਿਣ ਲੱਗੇ, ਜਦੋਂ ਮੈਂ ਨਨਕਾਣਾ ਸਾਹਿਬ ਗਿਆ, ਜਦੋਂ ਮੈਂ ਆਪਣੀ ਕਵਿਤਾ ਪੜ੍ਹਨ ਲੱਗਾ, ਦਿਲ ਮੇਰਾ ਅੰਦਰੋਂ ਅੰਦਰੀ ਹੁੱਸ ਗਿਆ, ਇੰਜ ਲੱਗਾ ਕਿਹਾ ਨਾਨਕ ਸ਼ਾਇਰ ਨੇ, ਕਿਉਂ ਕਵੀਆ ਦਿਲ ਹੀ ਮੁੱਸ ਗਿਆ, ਜਾਂ ਕੌਮ ਮੇਰੀ ਨੂੰ ਆਖ ਦਵੀ, ਨਨਕਾਣਾ ਤੁਹਾਥੋਂ ਖੁੱਸਾ ਨਹੀਂ, ਗੁਰੂ ਨਾਨਕ ਤੁਹਾਥੋਂ ਰੁੱਸ ਗਿਆ। ਅਸੀਂ ਉਹ ਪੈਗਾਮ ਬਾਬੇ ਦਾ, ਉਹ ਪੈਗਾਮ, ਉਹ ਸੱਚਾ ਸੌਦਾ ਕਰਨ ਵਾਲੇ, ਉਹਨਾਂ ਦਾ ਪੈਗਾਮ, ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਇਸ ਪੈਗਾਮ ਨੂੰ ਦੁਬਦਾ ਮਤ ਪੜੋ, ਹਰ ਬਿਨ ਅਵਰ ਨਾ ਪੂਜੋ, ਮੜੇ ਮਸਾਣ ਨਾ ਜਾਈ। ਬਾਬੇ ਦਾ ਉਹ ਪੈਗਾਮ, ਪਤ ਵਿਣ ਪੂਜਾ ਸਤ ਵਿਣ ਸੰਜਮ, ਜਤ ਵਿਣ ਕਾਹੇ ਜਨੇਊ, ਨਾਵੋ ਧੋਵੋ ਤਿਲਕ ਲਗਾਵੋ, ਸੁੱਚ ਵਿਣ ਸੋਚ ਨਾ ਹੋਈ। ਬਾਬੇ ਦਾ ਉਹ ਪੈਗਾਮ, ਨਨਕਾਣਾ ਤੁਹਾਥੋਂ ਗੁੱਸਾ ਨਹੀਂ, ਗੁਰੂ ਨਾਨਕ ਤੁਹਾਥੋਂ ਰੁੱਸ ਗਿਆ। ਅਗਲੀ ਤਸਵੀਰ ਜਿਹੜੀ ਆਪ ਵੇਖ ਰਹੇ ਹੋ, ਇਹ ਉਹ ਵਹਿਦੀਅਤ ਦਾ ਨਗਮਾ ਜਿਹੜਾ ਗੁਰੂ ਸਾਹਿਬ ਨੇ ਫੈਲਾਇਆ, ਇਹ ਦੁਨੀਆ ਦੇ ਇਤਿਹਾਸ ਵਿੱਚ ਕਦੀ ਨਹੀਂ ਹੋਇਆ, ਕਦੀ ਨਹੀਂ ਕਿਸੇ ਨੇ ਵੇਖਿਆ ਕਿ ਇਸ ਤਰ੍ਹਾਂ ਹੋਏ ਕਿ ਨਾਲ ਉਹਨਾਂ ਦੇ ਮਰਦਾਨਾ ਹੈ। ਔਰ ਮਰਦਾਨੇ ਦੀਆਂ ਨਜ਼ਰਾਂ 'ਚੋਂ ਸਾਹਿਬਾਂ ਬਾਰੇ ਭਾਈ ਮਰਦਾਨਾ ਜੀ ਨੇ ਇੱਕ ਵਾਰ ਕਿਹਾ ਸੀ, ਬਾਬਾ ਤੇਰਾ ਮੇਰਾ ਬਹੁਤਾ ਫਰਕ ਨਹੀਂ, ਤੋ ਖੁਦਾ ਦਾ ਡੂਮ ਮੈਂ ਤੇਰਾ ਡੂਮ, ਕਿਤਨੀ ਨੇੜਤਾ ਹੈ, ਕਿਤਨਾ ਪਿਆਰ ਹੈ, ਕਿਤਨੀ ਨਿਘਤਾ ਹੈ। ਉਸਨੇ ਬਾਬੇ ਨੂੰ ਪਛਾਣ ਲਿਆ। ਔਰ ਇਹੀ ਗੱਲ ਗੁਰੂ ਨਾਨਕ ਸਾਹਿਬ ਨੇ ਜਦੋਂ ਅਖੀਰ ਵਿੱਚ ਕਹੀ ਭਾਈ ਮਰਦਾਨਾ ਜੀ ਨੂੰ, ਮਰਦਾਨਿਆਂ ਜੇ ਤੂੰ ਕਵੇਂ ਤੇਰੀ ਇੱਕ ਬੜੀ ਸ਼ਾਨਦਾਰ ਇੱਕ ਯਾਦਗਾਰ ਬਣਾ ਦਈਏ,
ਤਾਂ ਉਸ ਵੇਲੇ ਜਿਹੜੇ ਲਫ਼ਜ਼ ਭਾਈ ਮਰਦਾਨਾ ਜੀ ਨੇ ਕਹੇ ਹਨ ਤਾਂ ਉਹ ਅੰਕਿਤ ਹਨ ਜਨਮ ਸਾਖੀ 'ਚ। ਭਾਈ ਮਰਦਾਨਾ ਕਹਿਣ ਲੱਗੇ, ਵਾਹ ਬਾਬਾ ਵਾਹ, ਬੜੀ ਮੁਸ਼ਕਲ ਤਾਂ ਸਰੀਰ ਦੀ ਸਮਾਧ ਵਿੱਚੋਂ ਨਿਕਲਣ ਲੱਗਾ, ਹੁਣ ਤੂੰ ਪੱਥਰ ਦੀ ਸਮਾਧ ਵਿੱਚ ਪਾਉਣਾ ਚਾਹੁੰਦਾ। ਉਸ ਬਾਬੇ ਦੇ ਉਹਨਾਂ 14 ਰਤਨਾਂ ਨੂੰ ਪਛਾਣੀਏ, ਕਾਹਦੇ ਲਈ ਉਹਨਾਂ ਨੇ ਸਾਡੇ ਲਈ ਸਾਰਾ ਕੁਝ ਕੀਤਾ। ਅਗਲੀ ਤਸਵੀਰ, ਇਹ ਜੋ ਮੰਜ਼ਲਾਂ ਤੈਅ ਕਰਦੇ ਹੋਏ ਗੁਰੂ ਨਾਨਕ ਪਾਤਸ਼ਾਹ ਦੇ ਜਿਸ ਦੇ ਬਾਰੇ ਜ਼ਿਕਰ ਕੀਤਾ, ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰਕਰੀ ਵਿਛਾਈ, ਔਰ ਉਹ ਅਗਲੀ ਤਸਵੀਰ ਵਿੱਚ ਉਹ ਗੁਰਦੁਆਰਾ ਸਾਹਿਬ ਹੈ ਜਿੱਥੋਂ ਗੁਰੂ ਨਾਨਕ ਪਾਤਸ਼ਾਹ ਨੇ ਇਹ ਆਪਣਾ ਸਫ਼ਰ ਤੈਅ ਕੀਤਾ ਸੀ। ਨਨਕਾਣਾ ਸਾਹਿਬ ਦੇ ਵਿੱਚ ਉਹ ਜਗ੍ਹਾ ਹੈ ਜਿੱਥੋਂ ਗੁਰੂ ਸਾਹਿਬ ਨੇ ਚੜ੍ਹਿਆ ਸੋਧਣ ਤਰਤ ਲੁਕਾਈ, ਤਰਤ ਲੁਕਾਈ ਨੂੰ ਸੋਧਣ ਲਈ ਜਿੱਥੋਂ ਸਫ਼ਰ ਸ਼ੁਰੂ ਕੀਤਾ। ਜਦੋਂ ਤੁਰਨ ਲੱਗੇ ਹਨ ਤਾਂ ਜਨਮ ਸਾਖੀ ਦਾ ਕਰਤਾ ਲਿਖਦਾ ਹੈ, ਮਾਤਾ ਸੁਲੱਖਣੀ ਜੀ ਨੇ ਕਿਹਾ, ਤੁਹਾਡੇ ਬਾਲਕ ਹਨ, ਤੁਹਾਡੇ ਬੱਚੇ ਹਨ, ਇਹਨਾਂ ਦਾ ਕੀ ਬਣੇਗਾ। ਹਜ਼ੂਰ ਨੇ ਬੜੀ ਵੱਡੀ ਬਖਸ਼ਿਸ਼ ਕੀਤੀ ਹੈ ਹਰ ਨਾਨਕ ਨਾਮ ਲੇਵਾ ਨੂੰ। ਸਾਹਿਬਾਂ ਨੇ ਕਿਹਾ ਕਿ ਇਹ ਤਾਂ ਗੁਰੂ ਦੀ ਸੰਤਾਨ ਹੈ, ਰੋਟੀ ਦਾ ਕਾਟਾ, ਰਿਜ਼ਕ ਦਾ ਕਾਟਾ ਤਾਂ ਗੁਰੂ ਦੇ ਕੁੱਤਿਆਂ ਨੂੰ ਵੀ ਨਹੀਂ ਹੋਏਗਾ, ਇਹ ਤਾਂ ਗੁਰੂ ਦੀ ਸੰਤਾਨ ਹੈ। ਸਾਹਿਬਾਂ ਦਾ ਪੈਗਾਮ ਕਿਤਨਾ ਸਪਸ਼ਟ ਹੈ, ਨਾ ਰਿਜ਼ਕ ਦਸਤ ਆਂ ਕਸੇ। ਹਜ਼ੂਰ ਨੂੰ ਕੋਈ ਖਾਸ ਬੋਲੀ ਨਾਲ ਲਗਾਵ ਨਹੀਂ ਸੀ, ਭਾਵੇਂ ਕਦੀ ਅਰਬੀ ਵਰਤਦੇ ਹਨ, ਕਦੀ ਫਾਰਸੀ ਵਰਤਦੇ ਹਨ, ਕਦੇ ਸੰਸਕ੍ਰਿਤ ਵਰਤਦੇ ਹਨ, ਕਦੇ ਬ੍ਰਜ ਵਰਤਦੇ ਹਨ, ਕਦੀ ਸਾਧ ਪਾਖਾ ਵਰਤਦੇ ਹਨ। ਹੁਣ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਹਨ, ਨਾ ਰਿਜ਼ਕ ਦਸਤ ਆਂ ਕਸੇ, ਹਮਾਰਾ ਏਕ ਵਸੇ, ਅਸਤ ਏਕ ਦਿਗਰ ਕੋਈ, ਏਕ ਤੂੰ ਹੀ, ਏਕ ਤੂੰ ਹੀ। ਇੱਕ ਤੂੰ ਹੈ, ਰਿਜ਼ਕ ਦੇਣ ਵਾਲਾ ਤੂੰ ਹੈ, ਪਰ ਸਾਡਾ ਮਨ ਨਹੀਂ ਮੰਨਦਾ। ਪੜ੍ਹੀ ਜਾ ਰਹੇ ਹਾਂ, ਰਾਜ਼ਕ ਰਹਿੰਦ ਹੈ ਕਿ ਰੋਜ਼ੀ ਦਹਿੰਦ ਹੈ, ਪਰ ਜੇ ਗੁਰੂ ਨਾਨਕ ਪਾਤਸ਼ਾਹ ਦੀ ਗੱਲ, ਨਾ ਰਿਜ਼ਕ ਦਸਤ ਆਂ ਕਸੇ, ਹਮਾਰਾ ਏਕ ਵਸੇ, ਅਸਤ ਏਕ ਦਿਗਰ ਕੋਈ, ਏਕ ਤੂੰ ਹੀ, ਏਕ ਤੂੰ ਹੀ, ਭਰੋਸਾ ਨਹੀਂ ਆਉਂਦਾ। ਅਗਲੀ ਤਸਵੀਰ ਜਿਹੜੀ ਆਪ ਵੇਖ ਰਹੇ ਹੋ, ਇਹ ਉਹ ਤਸਵੀਰ ਹੈ ਜਿਸ ਦੇ ਬਾਰੇ ਕਿਹਾ ਜਾ ਸਕਦਾ ਹੈ ਕਿ ਪੰਥਕ ਕਵੀ ਤੇਜਾ ਸਿੰਘ ਸਾਬਰ ਨੇ ਕਿਹਾ ਸੀ, ਜਦੋਂ ਬਾਬਾ ਤਰਤ ਲੁਕਾਈ ਸੋਧਣ ਲਈ ਤੁਰਿਆ, ਉਹਨਾਂ ਕੋਲ ਹਥਿਆਰ ਕਿਹੜਾ? ਉਹਨਾਂ ਨੇ ਕਿਹਾ, ਸੁੱਕੀ ਜੀ ਲੱਕੜੀ ਨੂੰ ਇੱਕ ਦੋ ਨੇ ਤਾਰਾਂ, ਜਦੋਂ ਨਾਲ ਗਾਵੇ ਨਸ਼ਾ ਹੁੰਦਾ ਜਾਂਦਾ, ਬੜੇ ਸੋਹਣੇ ਸੋਹਣੇ, ਬੜੇ ਮਿੱਠੇ ਮਿੱਠੇ ਉਹ ਨਗਮੇ ਸੁਣਾਉਂਦਾ, ਕਰਤਾਰ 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 ਕਹਿੰਦਾ, ਤੇ ਸੱਚਮੁੱਚ ਹੀ ਕਰਤਾ ਉਹ ਦਿਸਦਾ ਦਸਾਉਂਦਾ। ਹਾਂ ਜੀ, ਕਿਸੇ ਨੇ ਕਿਤੇ ਇਸ ਤਰ੍ਹਾਂ ਦਾ ਕੋਈ ਫਿਰਦਾ ਫਿਰਾਂਦਾ, ਉਹ ਰਾਗੀ ਵੀ ਡਿੱਠਾ। ਕਿਉਂ ਜੀ, ਕਿਸੇ ਨੇ ਕਿਤੇ ਇਸ ਤਰ੍ਹਾਂ ਦਾ ਕੋਈ ਫਿਰਦਾ ਫਿਰਾਂਦਾ, ਰਬਾਬੀ ਵੀ ਡਿੱਠਾ। ਜਿਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਦਾ ਉਹ ਖੁਮਾਰ ਪ੍ਰਾਪਤ ਹੋ ਗਿਆ, ਉਹ ਮਖਮੂਰ ਹੋ ਗਏ, ਉਹ ਗੜੁੱਚ ਹੋ ਗਏ। ਹਜ਼ੂਰ ਨੇ ਜਿਸ ਵੇਲੇ ਕਰਤਾਰਪੁਰ ਦੇ ਵਿੱਚ, ਕਰਤਾਰਪੁਰ ਰਾਵੀ, ਆਪਣੇ ਸੰਸਾਰ ਯਾਤਰਾ ਦੇ ਅਖੀਰਲੇ ਸਮੇਂ ਵਿੱਚ, ਜਦੋਂ ਉੱਥੇ ਦੇ ਚੌਧਰੀ ਨੂੰ ਜਦੋਂ ਉਪਦੇਸ਼ ਦਿੱਤਾ ਸੀ, ਤਾਂ ਉਸਨੇ ਜਦੋਂ ਕਿਹਾ ਸੀ, ਬਾਬਾ ਤੁਸੀਂ ਪਛਾਣਿਆ ਨਹੀਂ, ਤੁਸੀਂ ਮੇਰਾ ਦੁੱਧ ਪੀਂਦੇ ਸੀ। ਹਜ਼ੂਰ ਨੇ ਕਿਹਾ, ਮੈਂ ਦੁੱਧ ਮੱਝ ਦਾ ਪੀਂਦਾ ਸੀ। ਕਹਿਣ ਲੱਗਾ, ਬਾਬਾ ਜੀ ਤੁਸੀਂ ਸਮਝੇ ਨਹੀਂ, ਲੋਕ ਗੁਰੂ ਨੂੰ ਕਹਿ ਰਹੇ ਹਨ, ਤੂੰ ਨਹੀਂ ਸਮਝਿਆ। ਉਹ ਕਹਿਣ ਲੱਗਾ, ਬਾਬਾ ਜੀ ਤੁਸੀਂ ਸਮਝੇ ਨਹੀਂ, ਮੱਝ ਮੇਰੀ ਸੀ। ਹਜ਼ੂਰ ਪੁੱਛਦੇ ਹਨ, ਤੇਰੀ ਮੱਝ ਕਿੱਥੋਂ ਆਈ? ਕਹਿਣ ਲੱਗਾ, ਮੇਰੀ ਇਹ ਸਾਰਾ ਪਿੰਡ ਮੇਰਾ ਹੈ, ਫਸਲ ਮੇਰੀ ਹੈ, ਜਿਨਸ ਮੇਰੀ ਹੈ, ਪੈਸੇ ਮੇਰੇ ਹੈ, ਉਸ ਤੋਂ ਆਏ। ਤਾਂ ਹਜ਼ੂਰ ਨੇ ਕਿਹਾ, ਤੈਨੂੰ ਇਹ ਜ਼ਮੀਨ ਕਿਸ ਨੇ ਦਿੱਤੀ? ਕਹਿਣ ਲੱਗਾ, ਕਰਤਾਰ ਨੇ।
ਹਜ਼ੂਰ ਕਹਿਣ ਲੱਗੇ। ਫਿਰ ਜ਼ਮੀਨ ਕਰਤਾਰ ਦੀ, ਫਸਲ ਕਰਤਾਰ ਦੀ, ਜਿਣਸ ਕਰਤਾਰ ਦੀ, ਪੈਸੇ ਕਰਤਾਰ ਦੇ, ਮੱਝ ਕਰਤਾਰ ਦੀ, ਦੁੱਧ ਕਰਤਾਰ ਦਾ, ਤੂੰ ਕਿੱਥੋਂ ਆ ਗਿਆ? ਕਹਿਣ ਲੱਗਾ, ਬਾਬਾ ਮੈਨੂੰ ਹੁਣ ਸਿਰਫ ਕਰਤਾਰ ਨਜ਼ਰ ਆ ਰਿਹਾ। ਹਜ਼ੂਰ ਨੇ ਕਿਹਾ, ਉੱਠ ਕੇ ਜੱਫੀ ਪਾ ਲੈ, ਕੁੱਟ ਕੇ ਫੜ ਲੈ, ਜਾਣ ਨਾ ਦੇਈਂ ਕਰਤਾਰ ਨੂੰ। ਕਹਿਣ ਲੱਗਾ, ਮੈਂ ਇਸ ਨਗਰ ਦਾ ਨਾਂ ਨਾਨਕਪੁਰ ਰੱਖਾਂਗਾ। ਹਜ਼ੂਰ ਮੁਸਕਰਾ ਪਏ, ਨਾਨਕ ਵੀ ਤਾਂ ਕਰਤਾਰਪੁਰ ਵਿੱਚ ਹੈ, ਕਰਤਾਰ ਵਿੱਚ ਹੈ, ਉਸਦਾ ਨਾਂ ਕਰਤਾਰਪੁਰ ਰੱਖਿਆ। ਅਸੀਂ ਵੀ ਕੋਸ਼ਿਸ਼ ਕਰੀਏ, ਪਰ ਜਿਸ ਤਰ੍ਹਾਂ ਭਾਈ ਵੀਰ ਸਿੰਘ ਜੀ ਨੇ ਕਿਹਾ, ਸੁਪਨੇ ਵਿੱਚ ਤੁਸੀਂ ਮਿਲੇ ਆ ਸਾਨੂੰ, ਅਸੀਂ ਤਾਗਲ ਵੱਕੜੀ ਪਾਈ, ਨਿਰਾ ਨੂਰ ਸੀ, ਕਿਛ ਹੱਥ ਨਾ ਆਇਆ, ਸਾਡੀ ਕੰਬਦੀ ਰਹੀ ਕਲਾਈ। ਜੇ ਇਹਨਾਂ ਨੇ ਪਛਾਣ ਲਿਆ, ਉਸ ਜੋਤ ਨੂੰ ਪਛਾਣ ਲਿਆ, ਉਹਨਾਂ ਨੇ ਉਸਨੂੰ ਜੱਫੀ ਪਾ ਲਈ। 200 ਸਾਲ ਪਹਿਲੇ ਜਦੋਂ ਪੰਜਾਬ ਦੇ ਵਿੱਚ ਸਿੱਖ ਆਪਣੀ ਹੋਂਦ ਦੀ ਲੜਾਈ ਲੜ ਰਹੇ ਸਨ, ਤਾਂ ਉਸ ਵੇਲੇ ਲਖਨਊ ਦੇ ਇਲਾਕੇ ਦਾ ਰਹਿਣ ਵਾਲਾ ਨਜ਼ੀਰ ਅਕਬਰ ਆਬਾਦੀ ਕਿਤਨੀ ਕਮਾਲ ਦੀ ਗੱਲ ਕਰ ਰਿਹਾ ਹੈ, ਕਿਆ ਕਮਾਲ ਦੀ ਬਾਤ ਕਰ ਰਿਹਾ ਹੈ। ਨਜ਼ੀਰ ਅਕਬਰ ਆਬਾਦੀ ਨੇ 200 ਸਾਲ ਪਹਿਲੇ ਇਹ ਲਿਖਿਆ ਹੈ, ਕਹਤੇ ਨਾਨਕ ਸ਼ਾਹ ਜਿਨੇ ਵੋ ਪੂਰੇ ਹੈ ਆਗਾਹ ਗੁਰੂ, ਮਕਸੂਦ ਮੁਰਾਦ ਉਮੀਦ ਸਭੀ, ਬਰਲਾਤੇ ਹੈ ਦਿਲਖਾਹ ਗੁਰੂ, ਨਿਤ ਲੁਤਫ ਕਰਮ ਸੇ ਕਰਤੇ ਹੈ ਹਮ ਲੋਗੋ ਕਾ ਨਿਰਵਾਹ ਗੁਰੂ, ਇਸ ਬਖਸ਼ਿਸ਼ ਕੇ ਇਸ ਅਜ਼ਮਤ ਕੇ ਹੈ ਬਾਬਾ ਨਾਨਕ ਸ਼ਾਹ ਗੁਰੂ, ਸਭ ਸੀਸ ਨਿਵਾ ਅਰਦਾਸ ਕਰੋ ਔਰ ਹਰਦਮ ਬੋਲੋ ਵਾਹਿਗੁਰੂ। ਇਹ ਪਿਆਰ ਜਿਹੜਾ ਉਹਨਾਂ ਨੇ ਪਛਾਣ ਲਿਆ, ਪਰ ਚਿਰਾਗ ਤਲੇ ਅੰਧੇਰਾ, ਅਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਨਹੀਂ ਪਛਾਣ ਸਕੇ, ਉਹਨਾਂ ਦੀਆਂ ਬਖਸ਼ਿਸ਼ਾਂ ਨੂੰ, ਉਹਨਾਂ ਦੇ ਰਹਿਮਤਾਂ ਨੂੰ, ਉਹਨਾਂ ਦੇ ਸਰੀਰ ਦੇ ਵਿੱਚ ਸਮਾਈ ਹੋਈ ਉਹ ਜਿਹੜੀ ਅਕਾਲ ਪੁਰਖ ਦੀ ਜੋਤ ਸੀ, ਜਿਹੜੀ ਦਸਾਂ ਪਾਤਸ਼ਾਹੀਆਂ ਦੇ ਵਿੱਚੋਂ ਹੁੰਦੀ ਹੋਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਸ ਤਰ੍ਹਾਂ ਸਥਾਪਿਤ ਹੋ ਗਈ, ਅਸੀਂ ਤਾਂ ਇਹ ਸਾਖੀ ਗਲਤ ਹੈ, ਇਹ ਸਾਖੀ ਗਲਤ ਹੈ, ਇਹ ਨਹੀਂ ਹੋ ਸਕਦਾ, ਇਹਦੇ 'ਤੇ ਵਿਵਾਦ ਹੈ, ਕੀ ਗੁਰੂ ਕਰ ਸਕਦਾ, ਕੀ ਗੁਰੂ ਲਿਖ ਸਕਦਾ। ਲਾਈ ਜਾਈਏ ਬੰਦ ਗੋਭੀ ਦੇ ਪੱਤੇ, ਖਾਲੀ ਹੱਥ ਰਹਿ ਜਾਏਗਾ, ਹੱਥ ਬਲਦੇ ਰਹਿ ਜਾਂਗੇ। ਉਹ ਨਿਰੰਕਾਰ ਦੀ ਜੋਤ ਸੀ, ਬਾਬਾ ਨਿਰੰਕਾਰ ਨਹੀਂ ਸੀ, ਪਰ ਨਿਰੰਕਾਰ ਦੀ ਜੋਤ ਸੀ, ਕੋਈ ਫਰਕ ਨਹੀਂ ਸੀ। ਸੋ ਇਹ ਜਿਹੜਾ ਉਹਨਾਂ ਦਾ ਪੈਗਾਮ ਸੀ, ਜਿਹੜੀ ਅਗਲੀ ਤਸਵੀਰ ਆਪ ਵੇਖ ਰਹੇ ਹੋ, ਸਾਹਿਬਾਂ ਨੇ ਜਿਹੜੀ ਇਸ ਤਸਵੀਰ ਦੇ ਰਾਹੀਂ ਜੋ ਦੱਸਣ ਦੀ ਕੋਸ਼ਿਸ਼ ਕੀਤੀ, ਵਿੱਦਿਆ ਹਾਸਲ ਕੀਤੀ, ਜਿਹੜਾ ਗੁਰੂ ਸਾਹਿਬ ਵਿੱਦਿਆ ਹਾਸਲ ਕਰਨ ਗਈ ਗਏ, ਸਕੂਲ ਦੇ ਵਿੱਚ ਗਏ, ਵਿਦਿਆਲੇ 'ਚ ਗਏ, ਤਾਂ ਬਾਬੇ ਨੇ ਜਿਹੜੀ ਵਿੱਦਿਆ ਸੀ, ਜਿਸ ਤਰੀਕੇ ਦੇ ਨਾਲ ਉਸ ਉਸਤਾਦ ਨੂੰ ਉਹਨਾਂ ਨੂੰ ਸਮਝਾਈ, ਉਹ ਵੀ ਆਸ਼ਿਸ਼ ਕਰ ਉੱਠੇ। ਔਰ ਇਹੀ ਗੱਲ ਫਿਰ ਗੁਰੂ ਅਰਜਨ ਦੇਵ ਜੀ ਨੇ ਵੀ ਜਦੋਂ ਬਾਬਾ ਬੁੱਢਾ ਜੀ ਨੂੰ ਕਿਹਾ, ਜਦੋਂ ਹਜ਼ੂਰ ਨੇ ਕਿਹਾ ਬਾਬਾ ਬੁੱਢਾ ਜੀ ਨੂੰ ਕਿ ਤੁਸੀਂ ਬਾਲਕ ਹਰਗੋਬਿੰਦ ਦੀ ਪੜ੍ਹਾਈ ਕਰਾਓ, ਤਾਂ ਉਹਨਾਂ ਨੇ ਕਿਹਾ ਕਿ ਮੈਂ ਤਾਂ ਆਪ ਨਹੀਂ ਪੜ੍ਹਿਆ। ਤਾਂ ਉਸ ਵੇਲੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਜੀ ਨੂੰ ਕਿਹਾ, ਬਾਬਾ ਜੀ ਤੁਸੀਂ ਇਹਨਾਂ ਨੂੰ ਉਹ ਪੜ੍ਹਾਈ ਕਰਾਓ ਜਿਹੜੀ ਤੁਹਾਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਰਾਈ ਹੈ। ਅਸੀਂ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਫਿਰ ਬਾਬੇ ਦੀ ਗਾਥਾ ਬੇਅੰਤ ਹੈ, ਬਾਬੇ ਦੀ ਕਹਾਣੀਆਂ ਬੇਅੰਤ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ, ਉਸ ਸਮੁੰਦਰ ਵਿੱਚੋਂ ਅਸੀਂ ਕੁਛ ਕੁ ਚੁੱਲੀ ਲੈ ਲਈਏ, ਅਸੀਂ ਕੁਛ ਕੁ ਅੰਸ਼ ਲੈ ਲਈਏ, ਔਰ ਜਿਹੜਾ ਉਹ ਪਿਆਰ ਵੰਡ ਰਿਹਾ ਹੈ ਅਸੀਂ ਉਸਨੂੰ ਕੁਛ ਮਹਿਸੂਸ ਕਰ ਸਕੀਏ,
ਇੱਕ ਛੋਟੇ ਜਿਹੇ ਬ੍ਰੇਕ ਦੇ ਬਾਅਦ ਫਿਰ ਆਪ ਬਸ ਹਾਜ਼ਰ ਹੁੰਦੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗੱਲ ਕਰਦਿਆਂ ਹੋਇਆਂ ਕੀ ਕਿਹਾ ਜਾਏ ਅਤੇ ਕੀ ਨਾ ਕਿਹਾ ਜਾਏ। ਲੱਗਦਾ ਹੈ ਪ੍ਰਕਾਸ਼ ਸ਼ਿਮਲਵੀ ਨੇ ਜਿਹੜੇ ਦੋ ਲਫ਼ਜ਼ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਾਰੇ ਕਹਿ ਦਿੱਤੇ, ਕਮਾਲ ਦੇ ਅਲਫਾਜ਼ ਹਨ। ਕਿਤਨਾ ਪਿਆਰ ਹੈ, ਉਹ ਕਹਿੰਦੇ ਹਨ ਤੈਨੂੰ ਕੀ ਦੱਸਾਂ ਤੇਰੇ ਬਾਦਸ਼ਾਹ, ਖੁਸ਼ ਨਸੀਬ ਹਾਂ ਕਿ ਮੇਰਾ ਸਾਈ ਹੈ, ਤੂੰ ਮੇਰੇ ਕੋਲ ਰਹਿਣਾ, ਮੇਰੇ ਵਿੱਚ ਵਸਣਾ, ਮੇਰੇ ਪਿੰਡ ਦਾ ਮੇਰਾ ਗਰਾਈ ਹੈ ਤੂੰ। ਹਜ਼ੂਰ ਨੂੰ ਜਿਹਨਾਂ ਨੇ ਪਛਾਣ ਲਿਆ, ਜੇ ਮੱਝੀਆਂ ਚਾਰਨ ਦਾ ਕੌਤਕ ਆਇਆ ਜਿਵੇਂ ਆਪ ਅਗਲੀ ਤਸਵੀਰ ਵਿੱਚ ਵੇਖ ਰਹੇ ਹੋ, ਤਾਂ ਉਸਦੇ ਵਿੱਚ ਜੋ ਕੁਛ ਉਹਨਾਂ ਨੇ ਜਿਸ ਢੰਗ ਨਾਲ ਉਹ ਕੌਤਕ ਕੀਤਾ, ਔਰ ਇਸ ਤੋਂ ਅਗਲੀ ਤਸਵੀਰ ਵਿੱਚ ਵੀ ਜਦੋਂ ਇਹ ਜਿਹੜਾ ਚੋਜ ਵਰਤਿਆ, ਔਰ ਇਸ ਤੋਂ ਬਾਅਦ ਅਗਲੀ ਤਸਵੀਰ ਵਿੱਚ ਹੁਣ ਰਾਏ ਬੁਲਾਰ ਆਇਆ, ਰਾਏ ਬੁਲਾਰ ਕੋੜੇ ਚੜ੍ਹਿਆ ਹੈ। ਹੁਣ ਇੱਕ ਛੋਟੀ ਜਿਹੀ ਵਿਚਾਰਨ ਵਾਲੀ ਗੱਲ ਹੈ, ਰਾਏ ਬੁਲਾਰ ਰਾਏ ਹੈ, ਸ਼ਾਹ ਹੈ, ਬਾਦਸ਼ਾਹ ਹੈ, ਹਾਕਮ ਹੈ, ਔਰ ਬਾਲਕ ਗੁਰੂ ਨਾਨਕ ਸਾਹਿਬ ਨੂੰ ਅਗਰ ਕੋਈ ਖੁਸ਼ ਹੋ ਜਾਏਗਾ ਤਾਂ ਕੀ ਕਰੇਗਾ, ਕੁਛ ਇਨਾਮ ਦੇ ਦੇਗਾ, ਕੁਛ ਖਿਡੌਣੇ ਦੇ ਦੇਗਾ, ਅਸੀਸ ਦੇ ਦੇਗਾ। ਪਰ ਕਮਾਲ ਹੈ, ਉਹ ਰਾਏ ਬੁਲਾਰ ਗੁਰੂ ਨਾਨਕ ਪਾਤਸ਼ਾਹ ਦੇ ਕਦਮਾਂ ਦੇ ਉੱਤੇ ਟਹਿ ਪੈਂਦਾ। ਇਸ ਦਾ ਮਤਲਬ ਹੈ ਉਸਨੂੰ ਰੂਹਾਨੀਅਤ ਨਜ਼ਰ ਆ ਰਹੀ ਹੈ, ਉਸਨੂੰ ਮਿਸਟਿਸਿਜ਼ਮ ਦਾ ਉਹ ਨੂਰ ਨਜ਼ਰ ਆ ਰਿਹਾ ਹੈ, ਉਸਨੂੰ ਉਹ ਨੂਰ ਨਜ਼ਰ ਆ ਗਿਆ ਜਿਹੜਾ ਪੀਰ ਭੀਖਣ ਸ਼ਾਹ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪ੍ਰਕਾਸ਼ ਦੇ ਉੱਤੇ ਪਟਨਾ ਸਾਹਿਬ ਵੱਲ ਸਿੱਜਦੇ ਲਈ ਮਨਜ਼ੂਰ ਕਰ ਦਿੱਤਾ। ਕਾਸ਼ ਰਹਿਮਤ ਕਰੇ, ਗੁਰੂ ਬਖਸ਼ਿਸ਼ ਕਰੇ, ਸਾਨੂੰ ਵੀ ਉਸ ਨੂਰ ਦੇ ਕਿਧਰੇ ਦੀਦਾਰ ਹੋ ਸਕਣ। ਅਗਲੀ ਤਸਵੀਰ ਇਹ ਉਹ ਹੈ ਜਿੱਥੇ ਗੁਰੂ ਸਾਹਿਬ ਨੇ ਸੱਚਾ ਸੌਦਾ ਕੀਤਾ। ਅੱਜ ਝੂਠੇ ਸੌਦੇ ਵੀ ਉਹਦੀ ਨਕਲ ਕਰਕੇ ਉਸਦਾ ਨਕਲ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਇਸ ਤੋਂ ਅਗਲੀ ਤਸਵੀਰ, ਵੈਦ ਬੁਲਾਇਆ ਵੈਦਗੀ, ਪਕੜ ਟੰਡੋਲੇ ਬਾਂ, ਪੋਲਾ ਵੈਦ ਨਾ ਜਾਣੀ ਕਰਕ ਕਲੇਜੇ ਮਾਂ। ਇਹ ਨਹੀਂ ਸਮਝ ਸਕਦੇ ਹਜ਼ੂਰ ਨੇ ਜੋ ਕੁਛ ਕੀਤੇ, ਉਹ ਚੋਜ ਸਨ, ਉਹ ਕੌਤਕ ਸਨ, ਉਸਨੂੰ ਮਨੁੱਖੀ ਨਜ਼ਰ ਨਾਲ ਵੇਖਣ ਦੀ ਕੋਸ਼ਿਸ਼, ਉਸਨੂੰ ਆਪਣੇ ਧਰਾਤਲ 'ਤੇ ਸੋਚਣ ਦੀ ਕੋਸ਼ਿਸ਼। ਸਦ ਅਫਸੋਸ ਹੋਇਆ, ਕਿਧਰੇ ਕੁਛ ਆਪਣੇ ਆਪ ਨੂੰ ਮਿਸ਼ਨਰੀ ਕਹਿੰਦੇ ਇਕੱਠੇ ਹੋਏ, ਔਰ ਉਹਨਾਂ 'ਚੋਂ ਇੱਕ ਕਹਿਣ ਲੱਗਾ, ਗੁਰੂ ਨਾਨਕ ਵਾਜ਼ ਲਿਟਲ ਮੋਰ ਇੰਟੈਲੀਜੈਂਟ ਦੈਨ ਅਸ। ਇਹ ਇਸ ਤੋਂ ਬਾਅਦ ਕੁਛ ਕਿਹਾ ਵੀ ਨਹੀਂ ਜਾ ਸਕਦਾ। ਅਗਲੀ ਤਸਵੀਰ ਆਪ ਵੇਖ ਰਹੇ ਹੋ, ਇਹ ਉਹ ਭਾਈ ਲਾਲੋ ਦੇ ਘਰ ਦਾ ਉਹ ਵਿਹੜਾ ਹੈ ਜਿਸ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਾ ਕੇ ਬੂਹਾ ਖੜਕਾਇਆ, ਤਾਂ ਜਿਸ ਵੇਲੇ ਭਾਈ ਲਾਲੋ ਨੇ ਕਿਹਾ ਸੀ ਕੌਣ, ਤਾਂ ਹਜ਼ੂਰ ਨੇ ਕਿਹਾ ਇੱਕ ਮੁਸਾਫਰ ਹੈ। ਤਾਂ ਭਾਈ ਲਾਲੋ ਕਹਿਣ ਲੱਗਾ, ਸਿੱਧੀ ਕੰਮ ਦੀ ਗੱਲ ਕਰ, ਇੱਥੇ ਸਾਰੇ ਮੁਸਾਫਰ ਹੈ। ਹਜ਼ੂਰ ਨੇ ਕਿਹਾ ਤੈਨੂੰ ਇਹ ਪਤਾ ਲੱਗ ਗਿਆ, ਤੇਰੇ ਨਾਲ ਮੇਰੀ ਬਣ ਆਏਗੀ। ਜਿਸ ਨੂੰ ਇਹ ਪਤਾ ਲੱਗ ਜਾਏ ਮੁਸਾਫਰ ਹਾਂ, ਉਸ ਦੇ ਨਾਲ ਗੁਰੂ ਦੀ ਬਣ ਸਕਦੀ ਹੈ। ਪਰ ਇਸ ਦੇ ਵਿੱਚ ਕਮਾਲ ਸੀ ਕਿ ਮਲਕ ਭਾਗੋ ਦਾ ਉਹ ਸੱਦਾ ਛੱਡ ਕੇ ਭਾਈ ਲਾਲੋ ਦੇ ਘਰ ਜਾਣਾ ਇੱਕ ਉਹ ਕਮਾਲ ਸੀ ਜਿਹੜਾ ਇਸ ਤੋਂ ਪਹਿਲੇ ਵੀ ਜ਼ਿਕਰ ਜਿਸ ਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਕੀਤਾ ਕਿ ਸ਼੍ਰੀ ਕ੍ਰਿਸ਼ਨ ਦਾ ਬਿਦਰ ਦੇ ਘਰ ਚਲੇ ਜਾਣਾ, ਦੁਰਯੋਧਨ ਨੂੰ ਛੱਡ ਕੇ, ਔਰ ਜਿਸ ਦੇ ਬਾਰੇ ਗੁਰੂ ਸਾਹਿਬ ਨੇ ਸ਼ਬਦ ਉਚਾਰਨ ਕਰਨਾ, ਰਾਜਨ ਕੌਣ ਤੁਮਾਰੇ ਆਵੇ, ਐਸੋ ਪਾਓ ਬਿਦਰ ਕੋ ਦੇਖਿਓ, ਉਹ ਗਰੀਬ ਮੋਹੇ ਪਾਵੇ। ਨਾ ਕੇਵਲ ਇੱਥੇ ਤੱਕ, ਇਸ ਅਸੂਲ ਦੀ ਪਰਪੱਕਤਾ ਲਈ
ਹਜ਼ੂਰ ਨੇ ਨਾਲ ਇੱਕ ਸ਼ਲੋਕ ਵੀ ਅੰਕਿਤ ਕੀਤਾ। ਉਹ ਸ਼ਲੋਕ ਕੀ ਸੀ? ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਇਸ ਲਈ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਮਲਕ ਭਾਗੋ ਦਾ ਸੱਦਾ ਠੁਕਰਾ ਦਿੱਤਾ ਤਾਂ ਉਹਨਾਂ ਨੂੰ ਆਉਣ ਵਾਲੇ ਸਮੇਂ ਦਾ ਅਹਿਸਾਸ ਸੀ। ਇਸ ਕਰਕੇ ਹਜ਼ੂਰ ਨੇ ਬਾਣੀ ਉਚਾਰਨ ਕੀਤੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀ ਆਓ। ਇਸ ਸੂਰਮੇ ਦਾ ਕੰਮ ਹੈ, ਇਹ ਕੋਈ ਮਾਮੂਲੀ ਜੀ ਘਟਨਾ ਨਹੀਂ ਹੈ ਕਿ ਕਿਸੇ ਦਾ ਸੱਦਾ ਪੱਤਰ ਨਾ ਪ੍ਰਵਾਨ ਕੀਤਾ ਜਾਏ। ਤਾਂ ਅਗਲੀ ਤਸਵੀਰ ਵਿੱਚ ਉਹ ਜਿਹੜਾ ਪੈਗਾਮ ਸੀ ਉਸ ਦੇ ਵਿੱਚੋਂ ਹਜ਼ੂਰ ਨੇ ਕੋਧਰੇ ਦੀ ਰੋਟੀ ਦੇ ਵਿੱਚੋਂ ਜਿਹੜਾ ਦੁੱਧ ਕੱਢਿਆ, ਔਰ ਅਗਲੀ ਤਸਵੀਰ ਜਿਹੜੀ ਆਪ ਵੇਖ ਰਹੇ ਹੋ ਦੂਸਰੇ ਪਾਸਿਓਂ ਲਹੂ ਕੱਢ ਕੇ, ਔਰ ਇਹ ਉਹ ਅਹਿਮਦਾਬਾਦ ਹੈ ਜਿੱਥੇ ਗੁਰੂ ਸਾਹਿਬ ਨੇ ਚੱਕੀਆਂ ਵੀ ਪੀਸਣੀਆਂ ਪਈਆਂ। ਸ਼ਾਇਦ ਇਸੇ ਦੇ ਬਾਅਦ ਵੀ ਉਹ ਮਾਤਾਵਾਂ ਚਾਲੀ ਚਾਲੀ ਮਣ ਦੇ ਪੀਸਣੇ ਪੀਸ ਸਕੀਆਂ, ਕਿਉਂਕਿ ਬਾਬੇ ਨੇ ਪੂਰਨੇ ਪਾਏ ਸਨ। ਅਗਲੀ ਤਸਵੀਰ ਜਿਹੜੀ ਆਪ ਵੇਖ ਰਹੇ ਹੋ, ਹਜ਼ੂਰ ਨੇ ਬਹੁਤ ਸਪਸ਼ਟ ਕਿਹਾ ਪ੍ਰੇਮੇ ਕੋੜੀ ਦੇ ਕੋਲ ਜਾ ਕੇ, ਤਾਂ ਉਸਨੂੰ ਇਹ ਨਹੀਂ ਕਿਹਾ ਕਿ ਤੇਰੇ ਗੁਨਾਹ ਮੈਂ ਆਪਣੇ 'ਤੇ ਲੈ ਲਾਂਗਾ, ਜਾਂ ਤੈਨੂੰ ਮੈਂ ਕੋਈ ਹੋਰ ਕੁਛ ਕਰ ਦਿਆਂਗਾ, ਜਾਂ ਉਸ 'ਤੇ ਪਾਣੀ ਦਾ ਛੱਟਾ ਮਾਰਿਆ। ਹਜ਼ੂਰ ਉਪਦੇਸ਼ ਦੇ ਰਹੇ ਹਨ, ਜੈ ਤਨ ਬਾਣੀ ਵਿਸਰ ਜਾਏ ਜੋ ਪੱਕਾ ਰੋਗੀ ਬਿਲਾਏ। ਜਿਸ ਸਰੀਰ ਨੂੰ ਬਾਣੀ ਭੁੱਲ ਜਾਏਗੀ, ਮਨ ਨੂੰ ਨਹੀਂ ਕਿਹਾ, ਉਹ ਬਹਾਨਾ ਹੈ ਕਿ ਮਨ ਦੇ ਵਿੱਚ ਸਿੱਖੀ ਚਾਹੀਦੀ ਹੈ, ਮਨ ਵਿੱਚ ਬਹਿਣੀ ਚਾਹੀਦੀ ਹੈ। ਨਹੀਂ, ਹਜ਼ੂਰ ਕਹਿ ਰਹੇ ਹਨ ਜੈ ਤਨ ਬਾਣੀ ਵਿਸਰ ਜਾਏ ਜੋ ਪੱਕਾ ਰੋਗੀ ਬਿਲਾਏ। ਜਿਸ ਸਰੀਰ ਨੂੰ ਬਾਣੀ ਭੁੱਲ ਜਾਏਗੀ, ਉਹ ਸਰੀਰ ਵੀ ਪੱਕੇ ਰੋਗੀ ਦੀ ਤਰ੍ਹਾਂ ਵਿਰਲਾਏਗਾ। ਇਹ ਬਾਣੇ ਔਰ ਬਾਣੀ ਦੇ ਸਿਧਾਂਤ ਦੀ ਗੱਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਰ ਰਹੇ ਹਨ। ਅਗਲੀ ਤਸਵੀਰ ਜਿਹੜੀ ਆਪ ਵੇਖ ਰਹੇ ਹੋ, ਇਸ ਦੇ ਵਿੱਚ ਹਜ਼ੂਰ ਨੇ ਜਿਹੜਾ ਕੌਤਕ ਕੀਤਾ, ਜਿਸ ਢੰਗ ਦੇ ਨਾਲ ਇੱਕ ਅਕਾਲ ਪੁਰਖ ਦਾ ਕਰਤਾ ਪੁਰਖ ਦੀ ਸਾਰੀ ਖੇਤੀ ਦੱਸਿਆ, ਅਗਲੀ ਤਸਵੀਰ ਦੇ ਵਿੱਚ ਗੁਰੂ ਸਾਹਿਬ ਨੇ ਇਸ ਜਗਤ ਦੇ ਵਿੱਚ ਉਹ ਘੁੰਮ ਰਹੇ ਰਾਕਸ਼ਸਾਂ ਦਾ ਜ਼ਿਕਰ ਕੀਤਾ, ਜਿਸ ਤਰ੍ਹਾਂ ਕੌਡੇ ਰਾਕਸ਼ ਨੂੰ ਉਸਦੇ ਚੋਂ ਬਚਾਇਆ, ਅਗਲੀ ਕੌਡੇ ਰਾਕਸ਼ ਦੇ ਕੋਲੋਂ ਭਾਈ ਬਰਦਾਨੇ ਨੂੰ ਬਚਾਇਆ। ਅਗਲੀ ਤਸਵੀਰ ਇਹ ਸੰਸਾਰ ਦੇ ਵਿੱਚ ਅੱਜ ਵੀ ਵਿਚਰ ਰਿਹਾ ਹੈ ਕਿ ਇਨਸਾਨ ਜਦੋਂ ਆਪਣੇ ਇਖਲਾਕ ਤੋਂ ਗਿਰੇਗਾ ਤਾਂ ਜਿਸ ਤਰ੍ਹਾਂ ਭਾਈ ਮਰਦਾਨੇ ਦੀ ਸਾਖੀ ਵਿੱਚ ਹੈ, ਉਹ ਭੇਡੂ ਦੀ ਤਰ੍ਹਾਂ ਵਿਚਰੇਗਾ। ਅਗਲੀ ਤਸਵੀਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਸ ਤਰੀਕੇ ਦੇ ਨਾਲ ਮੱਕੇ ਦੇ ਵਿੱਚ ਜਾ ਕੇ ਵੀ ਉਹਨਾਂ ਨੇ ਇਹ ਨਹੀਂ ਕਿਹਾ ਕਿ ਮੱਕੇ ਵਿੱਚ ਰੱਬ ਨਹੀਂ ਹੈ, ਉਹ ਕਹਿੰਦੇ ਸਨ ਮੱਕੇ ਦੇ ਵਿੱਚ ਹੀ ਰੱਬ ਹੈ, ਪਰ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਹਨ ਮੱਕੇ ਦੇ ਵਿੱਚ ਵੀ ਰੱਬ ਹੈ। ਇਹ ਹੀ ਅਤੇ ਵੀ ਦਾ ਫਰਕ ਹੈ, ਮੱਕੇ ਦੇ ਵਿੱਚ ਵੀ ਰੱਬ ਹੈ। ਜਿਹੜੀ ਮੱਕੇ ਦੀ ਗੋਸ਼ਟ ਹੈ ਉਸ ਵਿੱਚ ਇੱਕ ਕਮਾਲ ਦੀ ਗੱਲ ਅੰਕਿਤ ਹੈ, ਜਦੋਂ ਹਜ਼ੂਰ ਬਗਦਾਦ ਗਏ ਹਨ ਤਾਂ ਇੱਕ ਨੌਜਵਾਨ ਗੁਰੂ ਨਾਨਕ ਸਾਹਿਬ ਨਾਲ ਥੋੜ੍ਹਾ ਬਦਤਮੀਜ਼ੀ ਨਾਲ ਪੇਸ਼ ਆਇਆ, ਤਾਂ ਮੱਕੇ ਦੀ ਗੋਸ਼ਟ ਵਿੱਚ ਲਿਖਿਆ ਹੈ ਉੱਥੇ ਇੱਕ ਬਜ਼ੁਰਗ ਹਾਜੀ ਸੀ, ਇੱਕ ਬਜ਼ੁਰਗ ਸੀ, ਉਸ ਨੌਜਵਾਨ ਨੂੰ ਕਹਿਣ ਲੱਗਾ ਦੇਖੀ ਖਬਰਦਾਰ ਜ਼ਰਾ ਤਮੀਜ਼ ਨਾਲ ਗੱਲ ਕਰੀ, ਇਹ ਹੁਣੇ ਹੁਣੇ ਮੱਕਾ ਘੁਮਾ ਕੇ ਆਇਆ ਹੈ, ਤੇਰਾ ਤਾਂ ਪਤਾ ਵੀ ਨਹੀਂ ਲੱਗਣਾ ਤੂੰ ਗਿਆ ਕਿੱਥੇ ਹੈ। ਇਹ ਸ਼ਰਧਾ ਵਿਸ਼ਵਾਸ ਔਰ ਭਰੋਸਾ ਹੈ। ਅਗਲੀ ਤਸਵੀਰ ਜਿਹੜੀ ਆਪ ਵੇਖ ਰਹੇ ਹੋ, ਇਹ ਬਹੁਤ ਵੱਡਾ ਸੰਦੇਸ਼ ਹੈ ਸਾਡੇ ਲਈ, ਇੱਕ ਬਹੁਤ ਵੱਡਾ ਪੈਗਾਮ ਹੈ। ਸ਼ੇਖ ਸ਼ਰਫ ਹਜ਼ੂਰ ਦੇ ਕੋਲ ਆਇਆ ਔਰ ਉਸਨੇ ਆ ਕੇ ਬੀਬੀਆਂ ਵਾਲੇ ਕੱਪੜੇ ਪਾਏ, ਬੜਾ ਹਾਰ ਸ਼ਿੰਗਾਰ ਕਰਕੇ ਲਾਲ ਰੰਗ ਦੀ ਸਾੜੀ ਪਾ ਕੇ ਆਇਆ, ਤਾਂ ਹਜ਼ੂਰ ਨੇ ਕਿਹਾ ਸ਼ੇਖਾ ਇਹ ਕੀ ਸਾਂਗ ਵਰਤਾਇਆ ਹੈ? ਕਹਿਣ ਲੱਗਾ ਮੈਂ ਇਸ ਕਰਕੇ ਸਾਂਗ ਪਾਇਆ ਹੈ, ਸ਼ਾਇਦ ਇਹ ਸਾਂਗ ਵੇਖ ਕੇ ਭੇਖ ਵੇਖ ਕੇ ਸੌ ਭਿੱਜ ਜਾਏ,
ਮਾਲਕ ਖੁਸ਼ ਹੋ ਜਾਏ। ਹਜ਼ੂਰ ਨੇ ਕਿਹਾ ਮਾਲਕ ਨੇ ਤੇਰਾ ਹਿਰਦਾ ਵੇਖਣਾ ਹੈ, ਤੇਰਾ ਭੇਖ ਨਹੀਂ ਦੇਖਣਾ। ਇਸੇ ਕਰਕੇ ਗੁਰੂ ਕਲਗੀਧਰ ਪਿਤਾ ਨੇ ਇਸ 'ਤੇ ਮੋਹਰ ਲਾਈ, ਅਪੇਖ ਬੀਜ ਬੀਜ ਹੋ, ਅਲੇਖ ਬੀਜ ਬੀਜ ਹੋ, ਅਨੰਤ ਨਾਮ ਗਾਏ ਹੋ, ਪਰਮ ਪੁਰਖ ਪਾਏ ਹੋ। ਖਾਲੀ ਭੇਖ ਨਾਲ ਨਹੀਂ ਹੋਣਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੇ। ਭੇਖ ਦੀ ਗੱਲ ਨਹੀਂ ਕੀਤੀ, ਹਿਰਦੇ ਦੀ ਗੱਲ ਕੀਤੀ ਹੈ। ਜੇ ਬਾਣਾ ਹੈ ਤਾਂ ਅਨਰੂਪ ਬਾਣੀ ਹੋਣੀ ਚਾਹੀਦੀ ਹੈ, ਜੇ ਬਾਣੀ ਹੈ ਔਰ ਬਾਣਾ ਹੋਣਾ ਚਾਹੀਦਾ। ਅਗਲੀ ਤਸਵੀਰ ਜਿਹੜੀ ਆਪ ਵੇਖ ਰਹੇ ਹੋ, ਇਹ ਹਜ਼ੂਰ ਨੇ ਜਦੋਂ ਪਠਾਣਾ ਦੇ ਵਿੱਚ ਗਏ ਤਾਂ ਜਨਮ ਸਾਖੀ ਚੰਕਤ ਹੈ, ਗੁਰੂ ਸਾਹਿਬ ਉਹਨਾਂ ਦੇ ਵਿੱਚ ਖੁੱਲ੍ਹ ਕੇ ਨੱਚੇ ਸਨ। ਇੱਕ ਰੋਹ ਰੀਤ ਹੈ, ਇੱਕ ਰੀਤੀ ਰਿਵਾਜ ਹੈ। ਰੋਹ ਰੀਤ ਉਹ ਧਾਰਮਿਕ ਹੈ, ਪਰ ਰੀਤੀ ਰਿਵਾਜ ਉਹ ਸਥਾਨਕ ਹਨ। ਉਹ ਰੀਤੀ ਰਿਵਾਜ, ਉਹ ਰੀਤਾਂ, ਜਾਲੋ ਐਸੀ ਰੀਤ ਜਿਤ ਬਹਿ ਪਿਆਰਾ ਵਿਸਰੇ, ਜਿਹੜੀ ਰੀਤ ਦੇ ਨਾਲ, ਜਿਸ ਰੀਤੀ ਰਿਵਾਜ ਦੇ ਨਾਲ ਤੁਹਾਡੀ ਰੋਹ ਰੀਤ ਵਿੱਚ ਵਿਘਨ ਪੈਂਦਾ ਹੋਏ, ਤੁਹਾਡੀ ਮਰਿਆਦਾ 'ਚ ਵਿਘਨ ਪੈਂਦਾ ਹੋਏ, ਉਹ ਜਲਾ ਦੇਣੀ ਚਾਹੀਦੀ ਹੈ, ਉਹ ਛੱਡਣੀ ਚਾਹੀਦੀ ਹੈ। ਪਰ ਜੇਕਰ ਕੋਈ ਐਸੀਆਂ ਰੀਤਾਂ ਹਨ ਜਿਹੜੀਆਂ ਰੋਹ ਰੀਤ ਦੇ ਵਿੱਚ ਅਗਰ ਨਹੀਂ ਵਿਘਨ ਪਾਉਂਦੀਆਂ ਤਾਂ ਉਸਨੂੰ ਅਗਰ ਉਹਨਾਂ ਵਿੱਚ ਸ਼ਾਮਿਲ ਹੋਣ ਵਿੱਚ ਕੋਈ ਹਰਜ ਨਹੀਂ। ਪਰ ਜੇਕਰ ਕੋਈ ਐਸੀ ਰੀਤ ਹੈ ਜਿਹਦੇ 'ਚ ਨਸ਼ੇ ਹਨ, ਕੋਈ ਵੇਸ਼ਿਆ ਦਾ ਨਾਚ ਹੈ, ਕੋਈ ਹੋਰ ਐਸੇ ਹਨ, ਉਹਦੇ ਵਿੱਚੋਂ ਬਚਣ ਦੀ ਤਾਕੀਦ ਇਹ ਰੋਹ ਰੀਤ ਵਿੱਚ ਵੀ ਕੀਤੀ ਗਈ ਹੈ। ਅਗਲੀ ਤਸਵੀਰ ਦੇ ਵਿੱਚ ਜਦੋਂ ਹਜ਼ੂਰ ਦੀ ਗੱਲਬਾਤ ਦਸਤਗੀਰ ਨਾਲ ਹੋਈ, ਬੜੀ ਲੰਬੀ ਵਾਰਤਾ ਹੈ। ਅਤੇ ਇਸ ਤੋਂ ਅਗਲੀ ਤਸਵੀਰ ਜਦੋਂ ਗੁਰੂ ਸਾਹਿਬ ਦੇ ਨਾਲ ਇਹ ਪਹਿਲਾ ਬੜਾ ਕਮਾਲ ਦਾ ਮੰਜ਼ਰ ਹੋਇਆ, ਜਦੋਂ ਸਾਹਿਬਾਂ ਨੂੰ ਉਹਨਾਂ ਸਿੱਧਾਂ ਨੇ ਇੱਕ ਕਾਸਾ ਦਿੱਤਾ ਕਿ ਜਾਂ ਪਾਣੀ ਭਰ ਲਿਆ। ਉਹਨਾਂ ਸਿੱਧਾਂ ਨੇ ਉਸਨੂੰ ਐਸੇ ਢੰਗ ਨਾਲ ਕੀਤਾ ਕਿ ਉਹਦੇ ਵਿੱਚ ਸਰੋਵਰ ਦੇ ਵਿੱਚ ਹੀਰੇ ਜਵਾਹਰਾਤ ਭਰ ਦਿੱਤੇ। ਬਾਬਾ ਮੁਸਕਰਾ ਪਿਆ। ਹਜ਼ੂਰ ਵਾਪਸ ਆਏ, ਕਹਿਣ ਲੱਗੇ ਸਿੱਧਾਂ ਨੂੰ ਉਹ ਤਾਂ ਸਰੋਵਰ ਸੁੱਕਾ ਪਿਆ ਹੈ, ਉਸ ਵਿੱਚ ਤਾਂ ਪਾਣੀ ਹੈ ਹੀ ਨਹੀਂ। ਪਹਿਲਾ ਉਪਦੇਸ਼, ਪਹਿਲਾ ਸ਼ਬਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਮੋਤੀ ਤਾਂ ਮੰਦਰ ਉਸਰੇ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਤਾਂ, ਮਤ ਦੇਖ ਪੂਲਾ ਵੀਸਰੇ, ਤੇਰਾ ਚਿੱਤ ਨਾ ਆਵੇ ਨਾ। ਇਹ ਜਿਹੜੇ ਮਹਾਨ ਉਪਦੇਸ਼ ਹਜ਼ੂਰ ਨੇ ਜਿਹੜੇ ਦਿੱਤੇ, ਔਰ ਇਸ ਨੂੰ ਦਿੰਦਿਆਂ ਹੋਇਆਂ ਅਗਲੀ ਤਸਵੀਰ ਦੇ ਵਿੱਚ ਜਿਹੜੇ ਉਹਨਾਂ ਸਿੱਧਾਂ ਦੇ ਨਾਲ ਜਿਹੜੀ ਹਜ਼ੂਰ ਨੇ ਗੋਸ਼ਟੀ ਕੀਤੀ, ਉਹਨਾਂ ਨੂੰ ਵਾਪਸ ਮਾਤ ਲੋਕ 'ਚ ਲਿਆਂਦਾ। ਅਗਲੀ ਤਸਵੀਰ ਦੇ ਵਿੱਚ ਜਿਹੜੀ ਗੁਰੂ ਸਾਹਿਬ ਨੇ ਉਸ ਜੋਤ ਨੂੰ ਦਸਾਂ ਜੋਤਾਂ ਦੇ ਵਿੱਚੋਂ ਹੁੰਦਿਆਂ ਹੋਇਆਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੀਤਾ, ਔਰ ਅਖੀਰਲੀ ਤਸਵੀਰ ਦੇ ਵਿੱਚ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ। ਉਹ ਗੁਰੂ ਨਾਨਕ ਪਾਤਸ਼ਾਹ ਉਹ ਲੀਨ ਹੋ ਗਏ, ਉਸ ਪਰਮਾਤਮਾ ਦੇ ਵਿੱਚ ਅਪੇਧ ਹੋ ਗਏ, ਪਰ ਆਪਣੀ ਜੋਤ ਜਿਹੜੀ ਸੀ ਉਹ ਸ਼ਬਦ ਰੂਪ ਦੇ ਵਿੱਚ ਗੁਰੂ ਅੰਗਦ ਦੇਵ ਜੀ ਨੂੰ ਦੇ ਕੇ ਗਏ, ਜਿਹੜੀ ਅੱਜ ਵੀ ਉਹ ਜੋਤ ਸਾਡੇ ਵਿੱਚ ਮੌਜੂਦ ਹੈ। ਅੱਜ ਵੀ ਅਸੀਂ ਉਸਨੂੰ ਨਿੱਗ ਮਾਣ ਸਕਦੇ ਹਾਂ, ਅੱਜ ਵੀ ਅਸੀਂ ਉਸਦੇ ਕੋਲੋਂ ਸਭ ਕੁਛ, ਉਹ ਜਿਹੜੇ 14 ਰਤਨ ਹਨ ਉਹ ਗੁਰੂ ਨਾਨਕ ਪਾਤਸ਼ਾਹ ਸਾਨੂੰ ਭੇਟ ਕਰਕੇ ਗਏ ਹਨ। ਇਹ ਇੱਕ ਛੋਟੀ ਜਿਹੀ ਕੋਸ਼ਿਸ਼ ਸੀ ਸਾਹਿਬਾਂ ਦੇ ਉਸ ਮਹਾਨ ਜੀਵਨ ਦੇ ਵਿੱਚੋਂ ਕੁਛ ਕਿਣਕਾ ਮਾਤਰ ਲੈ ਸਕੀਏ, ਕੁਛ ਹਾਸਲ ਕਰ ਸਕੀਏ। ਸੋ ਆਪ ਦਾ ਬਹੁਤ ਬਹੁਤ ਧੰਨਵਾਦ। ਅਸੀਂ ਕੁਛ ਆਪ ਦੀਆਂ ਕਾਲਸ ਲਵਾਂਗੇ। ਹੈਲੋ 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 ਹਾਂਜੀ, ਸਤਿ ਸ਼੍ਰੀ ਅਕਾਲ। ਕੌਣ ਬੋਲ ਰਹੀ ਜੀ? ਅਸੀਂ ਜੀ, ਮੈਂ ਰਣਜੀਤ ਕੌਰ ਜੌਹਲ ਬੋਲ ਰਹੀ ਹਾਂ ਜੀ, ਜੋਰਜੀਆ ਤੋਂ।
ਹਾਂਜੀ ਹਾਂਜੀ ਰਣਜੀਤ ਜੀ, ਖਾਲਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰੇ ਪਰਿਵਾਰ ਵੱਲੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਹਾਂਜੀ, ਤੁਹਾਨੂੰ ਵੀ ਤੇ ਸਾਰੀ ਸਮੂਹ ਸਾਧ ਸੰਗਤ ਨੂੰ। ਜੀ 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 ਇਸ ਦਿਨ ਤੇ ਅਸੀਂ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਾਂਗੇ, ਉਹਨਾਂ ਦਾ ਮਿਹਰ ਭਰਿਆ ਹੱਥ ਸਾਰੀ ਸਰਬੱਤ ਤੇ ਰਵੇ, ਜੀ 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 ਧੀਆਂ ਭਰਿਆ ਜੀਵਨ ਬਤੀਤ ਕਰਨ ਸਾਰੀ ਪਤਨੀਆਂ। ਠੀਕ, ਬਹੁਤ ਬਹੁਤ ਧੰਨਵਾਦ ਤੁਹਾਨੂੰ ਸਾਰਿਆਂ ਨੂੰ। ਥੈਂਕ ਯੂ ਅੰਕਲ ਜੀ, ਓਕੇ, ਧੰਨਵਾਦ, ਵਾਹਿਗੁਰੂ ਜੀ ਕੀ ਫਤਿਹ। ਹੈਲੋ ਹੈਲੋ ਹੈਲੋ, ਹਾਂਜੀ ਹਾਂਜੀ, ਦੱਸੋ ਕੌਣ ਬੋਲ ਰਹੇ ਜੀ? ਹਾਂਜੀ ਹਾਂਜੀ ਬੋਲੋ, ਤੁਸੀਂ ਟੀਵੀ ਦੀ ਆਵਾਜ਼ ਬੰਦ ਕਰੋ ਤੇ ਦੱਸੋ। ਆਵਾਜ਼ ਨਹੀਂ ਆ ਰਹੀ, ਤੁਸੀਂ ਟੀਵੀ ਬੰਦ ਕਰੋਗੇ ਤੁਹਾਡੀ ਆਵਾਜ਼ ਆਏਗੀ, ਨਹੀਂ ਤੇ ਤੁਹਾਡੀ ਆਵਾਜ਼ ਨਹੀਂ ਸੁਣਾਈ ਦੇਵੇਗੀ। ਤੁਸੀਂ ਆਪਣੀ ਟੀਵੀ ਦੀ ਆਵਾਜ਼ ਬੰਦ ਕਰਕੇ ਦੱਸੋ, ਸਾਨੂੰ ਕਾਲ ਤੁਹਾਡੀ ਬੰਦ ਕਰਨੀ ਪੈ ਜਾਏਗੀ। ਤੁਸੀਂ ਆਵਾਜ਼ ਟੀਵੀ ਦੀ ਬੰਦ ਕਰਕੇ ਦੱਸੋ। ਹੈਲੋ ਹੈਲੋ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਜੀਤ ਬੋਲ ਰਿਹਾ ਜੀ, ਫੀਨਿਕਸ ਤੋਂ। ਹਾਂਜੀ ਹਾਂਜੀ ਹਰਜੀਤ ਜੀ, ਹਾਂਜੀ, ਵਾਹਿਗੁਰੂ ਜੀ ਕੀ ਫਤਿਹ। ਬਸ ਕੁੱਲ ਇਕਾਈ ਨੂੰ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੀ ਲੱਖ ਲੱਖ ਵਧਾਈ ਹੋਵੇ ਜੀ। ਬਹੁਤ ਬਹੁਤ ਤੁਹਾਨੂੰ ਵੀ ਹੋਏ ਸਾਡੀਆਂ ਝੋਲੀਆਂ ਚ। ਠੀਕ ਹੈ ਜੀ, ਕੁੜੀ ਜੀ ਨਾਮਦਾਨ ਦੀ ਖੈਰ ਪਾਵੇ ਦਾਤਾ। ਓਕੇ, ਬੇਨਤੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ। ਹੈਲੋ ਹੈਲੋ ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ ਹਾਂਜੀ, ਸੋਚ ਸਾਹਿਬ ਭਾਈ ਵੀਰ ਸਿੰਘ ਹੋਰੀ ਆਪਣੇ ਵਲਵਲਿਆਂ ਵਿੱਚ ਹਾਂਜੀ ਇੱਕ ਅਰਦਾਸ ਕਰਦੇ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ, ਤੁਹਾਡੇ ਸਰੋਤਿਆਂ ਨਾਲ ਵੀ। ਹਾਂਜੀ, ਉਹ ਕਹਿੰਦੇ ਨੇ ਲੱਖ ਚੰਗਿਆਈਆਂ ਸਤਿਗੁਰੂ ਨਾਨਕ, ਹਾਂਜੀ ਹੱਥੋਂ ਵੀ ਨਾ ਸਰ ਆਈ, ਹਾਂ ਹਾਂ ਲੱਗ ਗਏ ਹਾਂ ਵਿੱਚ ਬਰਿਆਈਆਂ, ਹੂੰ ਹੂੰ ਸਾਈ ਤੋਂ ਵਿੱਥਾ ਪਾਈਆਂ, ਹੂੰ ਹੂੰ ਆਮ ਮਿਸਾਰਾ ਹੋ ਗਿਆ ਸਾਈਆਂ, ਅਸਾਂ ਬਾਣੀ ਟੇਕ ਗਵਾਈ, ਹਾਂਜੀ ਗੁੱਸੇ ਗਏ ਹਾਂ ਹੁਣ ਵਿੱਚ ਵਿਪਦਾ, ਘੇਰ ਲਿਆ ਚੋ ਫੇਰਿਓ ਅਪਦਾ, ਹੂੰ ਹੂੰ ਭੱਜਣ ਸੈਨ ਕੋਈ ਨਹੀਂ ਦਿਸਦਾ, ਹਾਂਜੀ ਬਹੁਤ ਬਹੁਤ ਹੁਣ ਆਪ ਗੁਸਾਈ, ਹੂੰ ਹੂੰ ਗੁਰੂ ਨਾਨਕ ਤ੍ਰਿਪਠ ਗੁਸਾਈ, ਅਮਨੀ ਉਮਤ ਅਬ ਬਜਾਈ, ਔਗਣ ਸਾਰੇ ਬਖਸ਼ ਭਲਾਈ, ਜੀ ਲੜ ਲਾਈ ਨੂੰ ਆਪ ਬਜਾਈ। ਬਹੁਤ ਅੱਛੇ ਬਹੁਤ ਅੱਛੇ, ਭਾਈ ਸਾਹਿਬ ਦੀ ਕੀ ਗੱਲ ਹੈ, ਉਹ ਤੇ ਬਿਲਕੁਲ ਮਖਬੂਰ ਸਨ। ਬਹੁਤ ਬਹੁਤ ਧੰਨਵਾਦ ਸੋਚ ਸਾਹਿਬ ਦਾ ਆਪਦਾ, ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਜੀ ਕੀ ਫਤਿਹ। ਹੈਲੋ ਹੈਲੋ ਹੈਲੋ, ਹਾਂਜੀ ਮੈਂ ਗ੍ਰੀਨਸਪੁਰ ਮਹਿੰਦਰਪਾਲ ਸਿੰਘ ਬੋਲ ਰਿਹਾ ਜੀ। ਹਾਂਜੀ ਹਾਂਜੀ ਮਹਿੰਦਰਪਾਲ ਸਿੰਘ ਜੀ, ਜੀ ਆਇਆਂ ਨੂੰ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਮਹਿੰਦਰਪਾਲ ਸਿੰਘ ਜੀ, ਗੁਰੂ ਨਾਨਕ ਦੇਵ ਜੀ ਦੇ ਹੈਪੀ ਬਰਥਡੇ ਜੀ, ਬਹੁਤ ਬਹੁਤ ਵਧਾਈਆਂ ਸਾਰੀ ਸੰਗਤ ਨੂੰ ਜੀ, ਤੁਹਾਨੂੰ ਵੀ ਬਹੁਤ ਬਹੁਤ। ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਜੀ ਕਿ ਅੱਜ ਦੇ ਸਿਨੈਰੀਓ ਦੇ ਹਿਸਾਬ ਨਾਲ ਜੀ ਸਿੱਖੀ ਦਾ ਹੋਰ ਵੱਧ ਕਿਸ ਤਰ੍ਹਾਂ ਪ੍ਰਸਾਰ ਹੋ ਸਕਦਾ ਹੈ, ਜਿਸ ਦੇ ਵਿੱਚ ਸਾਰੇ ਧਰਮਾਂ ਵਾਸਤੇ ਜਿਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਨੇ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਰੱਖੇ, ਸਾਰੇ ਜੀ ਜੀ ਇਕੱਠੇ ਕਰਨ ਦੇ ਨੇੜੇ ਲਿਆਉਣ ਦੀ ਤੇ ਮਨੁੱਖਤਾ ਦਾ ਉਪਦੇਸ਼ ਦੇਣ ਵਾਸਤੇ ਹੋਰ ਕੀ ਕੀਤਾ ਜਾ ਸਕਦਾ ਜੀ, ਉਸ ਵਾਸਤੇ ਜੇ ਅਸੀਂ ਕੁਛ ਕਰ ਸਕੀਏ ਤੇ ਬੜੀ ਖੁਸ਼ੀ ਹੋਈ। ਬਿਲਕੁਲ, ਗੁਰੂ ਨਾਨਕ ਪਾਤਸ਼ਾਹ ਨੇ ਦੋ ਚੀਜ਼ਾਂ ਜਿਹੜੀਆਂ ਕੀਤੀਆਂ, ਇੱਕ ਤੇ ਉਹਨਾਂ ਨੇ ਸਾਰੀ ਜ਼ਿੰਦਗੀ ਕਦੀ ਵੀ ਕਿਸੇ ਨਾਲ ਸ਼ਾਸਤਰਾਰਥ ਨਹੀਂ ਕੀਤਾ ਜਿਹੜੀ ਇੱਥੇ ਦੀ ਸੰਸਕ੍ਰਿਤੀ ਵਿੱਚ ਸੀ, ਉਹਨਾਂ ਨੇ ਗੋਸ਼ਟ ਤੇ ਕੀਤੀ, ਗੱਲਬਾਤ ਕੀਤੀ,
ਜਦੋਂ ਸਾਹਿਬਾਂ ਨੂੰ ਕਿਹਾ ਗਿਆ, ਜਦੋਂ ਇੱਕ ਸਿੱਧ ਬੜੇ ਗੁੱਸੇ 'ਚ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆਇਆ ਝੂਮਦਾ ਹੋਇਆ, ਤਾਂ ਭਾਈ ਮਰਦਾਨਾ ਜੀ ਕਹਿੰਦੇ ਬਾਬਾ ਇਹਦੇ ਨਾਲ ਦੋ ਹੱਥ ਕਰਾਂ, ਤਾਂ ਹਜ਼ੂਰ ਮੁਸਕਰਾ ਕੇ ਕਹਿਣ ਲੱਗੇ ਮਰਦਾਨਿਆਂ ਅਸੀਂ ਕੁਸ਼ਤੀ ਕਰਨ ਨਹੀਂ ਆਏ, ਗੋਸ਼ਟੀ ਕਰਨ ਆਏ ਹਾਂ। ਪਰ ਅਸੀਂ ਲੱਗਦਾ ਹੈ ਦੂਜਿਆਂ ਨਾਲ ਗੋਸ਼ਟੀ ਕੀ ਕਰਨੀ, ਅਸੀਂ ਆਪਣਿਆਂ ਨਾਲ ਕੁਸ਼ਤੀ ਕਰਨੀ ਬੜੀ ਅੱਛੀ ਤਰ੍ਹਾਂ ਸਿੱਖ ਲਈ ਹੈ। ਸੋ ਇੱਕ ਤਾਂ ਗੋਸ਼ਟੀ ਕਰਨ ਦੀ, ਗੱਲਬਾਤ ਕਰਨ ਦੀ ਜਿਹੜਾ ਅਸੂਲ ਦਿੱਤਾ, ਜਬਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ, ਪਰ ਨਾਲ ਇਹ ਵੀ ਕਿਹਾ ਕਿ ਸੰਤ ਮਿਲੇ ਤਾਂ ਸਭ ਕੁਛ ਕਹੀਏ, ਮਿਲੇ ਅਸੰਤ ਮਸ਼ਟ ਕਰ ਰਹੀਏ। ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਚੱਖ ਮਾਰੀ। ਸੋ ਇੱਕ ਤੇ ਚੱਖ ਮਾਰਨ ਤੋਂ ਬਚੀਏ, ਔਰ ਗੋਸ਼ਟੀ ਕਰਨ ਦੀ ਜਿਹੜੀ ਜਾਚ ਹੈ ਜੇ ਸਿੱਖ ਲਈਏ, ਅਸੀਂ ਦੂਜਿਆਂ ਨਾਲ ਤਾਂ ਗੋਸ਼ਟੀ ਕੀ ਕਰਨੀ, ਪਹਿਲਾਂ ਆਪਣਿਆਂ ਨਾਲ ਵੀ ਕਰ ਸਕੀਏ ਤਾਂ ਬੜੀ ਵੱਡੀ ਗੱਲ ਹੋਏਗੀ। ਔਰ ਦੂਸਰੀ ਚੀਜ਼, ਸਭ ਤੋਂ ਵੱਡਾ ਪਾਪ, ਭਾਰੇ ਪੋਏ ਅਕਿਰਤ ਕਣ ਮੰਦੀ ਹੂੰ ਮੰਦੇ, ਗੁਰੂ ਨਿੰਦਾ ਜਿਹੜੀ ਹੋ ਰਹੀ ਹੈ, ਇਹਦਾ ਜਿਹੜਾ ਇੱਕ ਰਿਵਾਜ਼ ਚੱਲ ਪਿਆ ਹੈ, ਜਿਹੜਾ ਉੱਠਦਾ ਹੈ ਉਹ ਗੁਰੂ ਨਿੰਦਾ ਕਰਨ ਲੱਗ ਪੈਂਦਾ ਹੈ, ਉਸ ਤੋਂ ਬਚੀਏ, ਔਰ ਇਹ ਜਿਹੜੀ ਬਿਮਾਰੀ ਹੈ ਇਹ ਲੈ ਡੁੱਬੇਗੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ। ਹੈਲੋ ਹੈਲੋ, ਹਾਂਜੀ ਹੈਲੋ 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 ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਜੀ। ਬਹੁਤ ਬਹੁਤ ਧੰਨਵਾਦ। ਵਸੇ ਬਾਹਰ ਵੀ ਉਹੀ ਜੀ, ਸਾਹਮਣੇ ਚੰਗੇ ਬੁਰਾ ਨਹੀਂ ਕੋਈ ਜੀ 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 ਜੀ। ਓੰਕਾਰ ਸਤਨਾਮ ਕਰਤਾ ਪੁਰਖ, ਨਿਰਭਉ ਨਿਰਵੈਰ ਅਕਾਲ ਮੂਰਤ, ਅਜੂਨੀ ਸਾਹਿਬ ਹੰ ਗੁਰਪ੍ਰਸਾਦ। ਬਹੁਤ ਬਹੁਤ ਤੇ ਗੁਰੂ ਨਾਨਕ ਦੀ ਵਡਿਆਈ ਜੀ, ਕਹੀ ਨਹੀਂ ਜਾ ਸਕਦੀ। ਜੇਵਾ ਏਕ ਕਮਲ ਗੁਰ ਕਹੀਏ, ਬੇਸਮਾਰ ਬੇਅੰਤ ਸਵਾਮੀ, ਤੇਰਾ ਅੰਤ ਲੱਗੀ ਨਹੀਂ ਰਹੀ। ਬਹੁਤ ਬਹੁਤ ਨਾਨਕ ਮੇਰਾ ਵੀਰ ਵੀ ਹੈ, ਮੇਰਾ ਪਿਤਾ ਵੀ ਹੈ, ਮੇਰਾ ਮਾਲਕ ਵੀ ਹੈ। ਲੱਖ ਲੱਖ ਵਧਾਈਆਂ ਸਾਧ ਸੰਗਤ ਨੂੰ ਜੀ, ਔਰ ਸਾਰੀ ਲੋਕਾਈ ਨੂੰ ਜੀ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਬਹੁਤ ਬਹੁਤ ਇਹੀ ਗੱਲ ਬਿਲਕੁਲ ਕਹੀ ਸੀ ਭਾਈਆ ਜੈ ਰਾਮ ਜੀ ਨੇ ਬੇਬੇ ਨਾਨਕੀ ਨੂੰ, ਜਦੋਂ ਉਹਨਾਂ ਦਾ ਵਿਆਹ ਹੋਇਆ, ਪਹਿਲੀ ਜਿਹੜੀ ਗੱਲ ਕਹੀ ਜਨਮ ਸਾਖੀ 'ਚ ਲਿਖਿਆ, ਕਹਿਣ ਲੱਗੇ ਨਾਨਕੀ ਉਹ ਕੁੱਲ ਧਨ ਹੈ ਜਿਹਦੇ 'ਚ ਨਾਨਕ ਜੰਮਿਆ, ਉਹ ਮਿੱਤਰ ਧਨ ਹਨ ਜਿਹਨਾਂ ਨੂੰ ਨਾਨਕ ਵਰਗਾ ਦੋਸਤ ਮਿਲਿਆ, ਤੂੰ ਧਨ ਹੈ ਤੈਨੂੰ ਨਾਨਕ ਵਰਗਾ ਵੀਰ ਮਿਲਿਆ, ਅਤੇ ਥੋੜ੍ਹੇ ਥੋੜ੍ਹੇ ਅਸੀਂ ਵੀ ਧਨ ਹਾਂ, ਤੇਰੇ ਰਾਹੀਂ ਸਾਡਾ ਨਾਨਕ ਨਾਲ ਰਿਸ਼ਤਾ ਜੁੜਿਆ। ਸੋ ਅਸੀਂ ਕਿੰਨੇ ਧਨ ਹਾਂ ਕਿ ਸਾਨੂੰ ਗੁਰੂ ਨਾਨਕ ਵਰਗਾ ਗੁਰੂ ਮਿਲ ਗਿਆ। ਬਹੁਤ ਬਹੁਤ ਧੰਨਵਾਦ ਤੁਹਾਡਾ। ਥੈਂਕ ਯੂ। ਹੈਲੋ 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 ਹੈਲੋ, ਤੁਸੀਂ ਲਾਈਨ ਤੇ ਹੋ। ਹੈਲੋ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਨਹੀਂ ਆ ਰਹੀ ਸੀ ਜੀ ਸਾਡੀ ਤੁਹਾਨੂੰ? ਨਹੀਂ ਜੀ, ਆਵਾਜ਼ ਨਹੀਂ ਸੀ ਆ ਰਹੀ, ਹੁਣ ਆ ਰਹੀ ਆਵਾਜ਼। ਅੱਛਾ, ਬਹੁਤ ਦੂਰ ਹੋਵੋਗੇ ਨਾ ਤੁਸੀਂ ਤਾਂ ਕਰਕੇ। ਹਾਂਜੀ ਹਾਂਜੀ ਹਾਂਜੀ, ਇਹ ਮਸ਼ੀਨਾਂ ਠੀਕ ਕਰਨੀਆਂ ਪੈਣੀਆਂ ਜੀ। ਬੋਲ ਰਿਹਾ ਜੀ। ਹਾਂਜੀ ਹਾਂਜੀ, ਤੇ ਬਹੁਤ ਪਿਆਰਾ ਤੁਹਾਡਾ ਪ੍ਰੋਗਰਾਮ ਹੈਗਾ। ਤੁਸੀਂ ਦੱਸ ਰਹੇ ਸੀ ਗੁਰੂ ਨਾਨਕ ਦੇਵ ਜੀ ਦੇ ਪਹਿਲੇ ਵੀ ਉਹਨਾਂ ਦਾ ਜਿਹੜਾ ਪਹਿਲਾ ਜਨਮ ਸੀਗਾ ਉਹਦੇ ਵਿੱਚ ਉਹਨਾਂ ਦੀ ਬਹੁਤ ਵੱਡੀ ਤਪੱਸਿਆ ਸੀਗੀ, ਇਸ ਤਰ੍ਹਾਂ ਦੀ ਸਾਖੀ ਕੋਈ ਹੈਗੀ ਹੈ? ਹਾਂਜੀ, ਮੈਂ ਜ਼ਿਕਰ ਕੀਤਾ ਜੀ, ਇਹ ਜਿਹੜਾ ਮਿਸਟਿਸਿਜ਼ਮ ਦਾ ਇੱਕ ਅੰਗ ਹੁੰਦਾ ਕਿ ਪੁਨਰ ਜਨਮ ਵਿੱਚ ਗੁਰਮਤ ਯਕੀਨ ਰੱਖਦੀ ਹੈ, ਅਤੇ ਜਿਹੜਾ ਦਬਿਸਤਾਨੇ ਮਜ਼ਾਹਬ ਜਿਹੜੀ ਕਿਤਾਬ ਹੈ ਮੋਹਸਨ ਫਾਨੀ ਦੀ, ਉਸਨੇ ਜਿਹੜਾ ਜ਼ਿਕਰ ਕੀਤਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਨੇ ਪਹਿਲਾਂ ਬਹੁਤ ਭਾਰੀ ਤਪੱਸਿਆ ਕੀਤੀ ਸੀ, ਬਹੁਤ ਕਰਕੇ ਫਿਰ ਉਹ ਬਖਸ਼ਿਸ਼ ਦੇ ਦਰ ਨੂੰ ਪ੍ਰਾਪਤ ਹੋਏ ਸੀ। ਇਹੀ ਗੱਲ, ਇਹੀ ਰਮਜ਼ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਖੋਲ੍ਹੀ ਹੈ।
ਪਹਿਲਾਂ ਬਾਬੇ ਪਾਇਆ ਬਖਸ਼ਦਰ ਪਿੱਛੋਂ ਦੇ ਫਿਰ ਕਾਲ ਕਮਾਈ ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰਕਰੀ ਵਿਛਾਈ ਅਤੇ ਜਿਹੜੀ ਉਹਨਾਂ ਨੇ ਗੱਲ ਕੀ ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉਂ ਬਣੇ ਆਈ। ਸੋ ਉਸੇ ਦਾ ਜ਼ਿਕਰ ਜਿਹੜਾ ਹੈ ਇਹ ਦਬਿਸਤਾਨ ਵਿੱਚ ਔਰ ਭਾਈ ਗੁਰਦਾਸ ਜੀ ਆਪਣੀ ਰਬਜ਼ ਵਿੱਚ ਕਰਦੇ ਹਨ। ਔਰ ਇਹੀ ਗੱਲ ਜਿਹੜੀ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਖੁਦ ਲਿਖਿਆ ਹੈ ਕਿ ਹੋਂ ਢਾਡੀ ਬੇਕਾਰ ਕਾਰੇ ਲਾਇਆ, ਔਰ ਨਾਲ ਕਹਿੰਦੇ ਰਾਤ ਦੇਹ ਕੇ ਵਾਰ ਧੁਰੋਂ ਫਰਮਾਇਆ, ਢਾਡੀ ਸੱਚੇ ਮਹਿਲ ਖਸਮ ਬੁਲਾਇਆ, ਔਰ ਵਾਹਿਗੁਰੂ ਨੇ ਬੁਲਾ ਕੇ ਸੱਚੀ ਸਿਫਤ ਸਲਾਹ ਕੱਪੜਾ ਪਾਇਆ, ਪਹਿਰ ਸਿਰ ਪਾਓ ਸੇਵਕ ਜਨ ਮੇਲੇ। ਇਹ ਗੁਰੂ ਨਾਨਕ ਪਾਤਸ਼ਾਹ ਖੁਦ ਕਹਿ ਰਹੇ ਹਨ ਕਿ ਮੈਨੂੰ ਅਕਾਲ ਪੁਰਖ ਨੇ ਆਪਣੇ ਦਰ ਦੇ ਉੱਤੇ ਬੁਲਾ ਕੇ ਇਸ ਢਾਡੀ ਨੂੰ ਬੁਲਾ ਕੇ ਔਰ ਮੈਨੂੰ ਸਿਰਪਾਉ ਦਿੱਤਾ, ਮੈਨੂੰ ਉਸ ਬਖਸ਼ਿਸ਼ ਦਾ ਕੱਪੜਾ ਮੈਨੂੰ ਪ੍ਰਾਪਤ ਕੀਤਾ। ਦਰਅਸਲ ਕਿਸੇ ਵੀ ਧਰਮ ਦੀ ਰਹੱਸਵਾਦ ਇੱਕ ਬਹੁਤ ਵੱਡਾ ਅੰਗ ਹੁੰਦਾ ਹੈ। ਇਹ ਵਿਸਥਾਰ ਦਾ ਵਿਸ਼ਾ ਕਿਸੇ ਵੇਲੇ ਆਪ ਨਾਲ ਕੋਸ਼ਿਸ਼ ਕਰਾਂਗੇ ਉਸ ਰਮਜ਼ ਦੀ ਗੱਲ ਕਰਨ ਦੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਓਕੇ ਜੀ, ਸਾਡੇ ਮਲਵਾਕੀ ਸੰਗਤ ਵੱਲੋਂ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀ ਵਧਾਈ ਹੋਵੇ। ਬਹੁਤ ਬਹੁਤ ਧੰਨਵਾਦ, ਸਾਰੇ ਸਾਰੇ ਸੰਸਾਰ ਨੂੰ ਹੋਵੇ। ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰੇ ਸਾਡੇ ਵੱਲੋਂ ਸਾਰੀ ਸਾਰੀ ਲੱਖ ਵਧਾਈ ਹੋਵੇ ਗੁਰੂ ਨਾਨਕ ਦੇਵ ਜੀ ਦੇ ਉਤਸਵ ਤੇ ਜੀ। ਸਾਡੀ ਇਹੀ ਪ੍ਰਾਰਥਨਾ ਹੈ ਗੁਰੂ ਮਹਾਰਾਜ ਦੇ ਅੱਗੇ, ਗੁਰੂ ਨਾਨਕ ਦੇਵ ਜੀ ਦੇ ਅੱਗੇ, ਕਿ ਸਾਰੇ ਸੰਸਾਰ ਤੇ ਭਲਾ ਰੱਖੇ, ਹਰ ਵੰਡੀਏ, ਪਿਆਰ ਬਤਾਈਏ ਆਲੇ ਦੁਆਲੇ ਸ਼ਹਿਰਾਂ ਦੇ ਨਾਲ, ਰਲ ਮਿਲ ਕੇ ਸਾਰੇ ਪਿਆਰ ਵੰਡੀਏ। ਅਸੀਂ ਇੱਥੋਂ ਵਲਵਣੀ ਤੋਂ ਬੋਲ ਰਹੇ ਹਾਂ, ਪਰਮਜੀਤ ਬੋਲ ਰਹੀ ਮੈਂ। ਅੱਛਾ ਜੀ, ਬਹੁਤ ਬਹੁਤ ਸਾਰਿਆਂ ਨੂੰ ਬਹੁਤ ਬਹੁਤ। ਪਰ ਉਹਨਾਂ ਨੇ ਨਾਲ ਨਿਯਮ ਵੀ ਦੱਸ ਦਿੱਤਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬਤ ਕਾ ਭਲਾ। ਇਹ ਕਾ ਭਲਾ ਹੈ, ਅਸੀਂ ਹੁਣ ਇਹਨੂੰ ਦਾ ਭਲਾ ਬਣਾਈ ਜਾਂਦੇ ਹਾਂ, ਸਰਬਤ ਕਾ ਭਲਾ। ਬਹੁਤ ਬਹੁਤ ਧੰਨਵਾਦ ਤੁਹਾਡਾ, ਧੰਨਵਾਦ। ਹੈਲੋ ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੌਣ ਬੋਲ ਰਹੇ ਜੀ? ਹਾਂਜੀ, ਮੈਂ ਗੁਰਵਿੰਦਰ ਸਿੰਘ ਬੋਲ ਰਿਹਾ, ਕੈਲੀਫੋਰਨੀਆ ਤੋਂ ਜੀ। ਹਾਂਜੀ ਹਾਂਜੀ, ਗੁਰਵਿੰਦਰ ਸਿੰਘ ਜੀ। ਬਹੁਤ ਬਹੁਤ ਧੰਨਵਾਦ, ਤੁਹਾਡੀ ਵਧਾਈ ਸਾਰਿਆਂ ਨੂੰ ਪਹੁੰਚ ਗਈ, ਬਹੁਤ ਬਹੁਤ ਮੈਂ ਇੰਡੀਆ ਮੰਮੀ ਪਾਪਾ ਬਿਲਕੁਲ ਠੀਕ ਠਾਕ ਹੋਣ, ਮੈਂ ਰੱਬ ਅੱਗੇ ਹਮੇਸ਼ਾ ਇਹ ਅਰਦਾਸ ਕਰਦਾ ਵਾ ਜੀ। ਤੇ ਬਾਕੀ ਚੜ੍ਹਦੀ ਕਲਾ ਚ ਪੰਜਾਬ, ਪੂਰਾ ਹਿੰਦੁਸਤਾਨ, ਪੂਰਾ ਆਪਣੇ ਪੰਜਾਬੀ ਜਿੰਨੇ ਵੀ ਬਾਹਰ ਦੇਸ਼ਾਂ ਚ ਵਸਦੇ ਨੇ। ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਥੈਂਕ ਯੂ, ਧੰਨਵਾਦ, ਸਤਿ ਸ਼੍ਰੀ ਅਕਾਲ। ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੌਣ ਬੋਲ ਰਹੇ ਜੀ? ਮੈਂ ਤਾਰਾ ਸਿੰਘ ਬੋਲਦਾ ਜੀ। ਹਾਂਜੀ ਹਾਂਜੀ, ਤਾਰਾ ਸਿੰਘ ਜੀ ਕਿੱਥੋਂ ਬੋਲ ਰਹੇ? ਅਸੀਂ ਕੈਲੀਫੋਰਨੀਆ ਬੋਲਦੇ ਜੀ, ਹੋਰ ਸੁਣਾਓ ਜੀ। ਚੜ੍ਹਦੀ ਕਲਾ ਬਿਲਕੁਲ, ਹਾਂਜੀ ਹੁਕਮ ਕਰੋ, ਤੁਸੀਂ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ? ਅਰਜ਼ ਕਰ ਰਹੇ ਜੀ, ਅਰਜ਼ ਕਰ ਰਹੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਸਾਰੇ ਪਰਿਵਾਰ, ਸਾਰੇ ਵੜ ਦੇ ਲੋਕਾਂ ਨੂੰ ਸਾਡੇ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਆਪ ਸਭ ਨੂੰ ਵਧਾਈ ਹੋਵੇ, ਬਹੁਤ ਬਹੁਤ ਧੰਨਵਾਦ, ਥੈਂਕ ਯੂ। ਓਕੇ, ਸਤਿ ਸ਼੍ਰੀ ਅਕਾਲ। ਹੈਲੋ ਹੈਲੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਪਹਿਲਾਂ ਤਾਂ ਸਾਰੇ ਜਗਤ ਨੂੰ ਗੁਰੂ ਸਾਹਿਬਾਂ ਦੇ ਪ੍ਰਕਾਸ਼ ਦਿਹਾੜੇ ਦੀ ਵਧਾਈਆਂ, ਬਹੁਤ ਬਹੁਤ ਸਾਡੇ ਸਾਰੇ ਪਰਿਵਾਰ ਵੱਲੋਂ ਜੀ। ਤੇ ਦੂਸਰੀ ਵੀਰ ਜੀ, ਬੇਨਤੀ ਸੀ ਕਿ ਤੁਸੀਂ ਜਿੱਦਾਂ ਕਹਿ ਰਹੇ ਸੀ ਨਾ ਕਿ ਜਿਹੜੇ ਗੁਰੂ ਦੀ ਨਿੰਦਿਆ ਕਰਦੇ ਆਪਣੇ, ਹਨਾ, ਗੋਸ਼ਟੀ ਨੀ ਕਰਦੇ, ਕੁਸ਼ਤੀ ਕਰਦੇ ਆ, ਰਾਈਟ ਜੀ ਜੀ। ਉਸ ਸੰਬੰਧ ਚ ਮੈਂ ਬੇਨਤੀ ਕਰਨਾ ਚਾਹੁੰਦਾ ਸੀ ਕਿ ਮੈਂ
ਪਰਸੋਂ ਰੋਜ਼ ਗਿਆ ਸੀਗਾ ਯੂਨੀਵਰਸਿਟੀ ਨਰਗਿਤ ਉੱਤੇ ਜੀ, ਆਪ ਜੀ ਦੀ ਟੀਮ ਉੱਥੇ ਪਹੁੰਚੀ ਸੀ ਜਸ ਪੰਜਾਬੀ, ਉਹਨਾਂ ਨੇ ਪੂਰੇ ਨਰਗਿਤ ਨੂੰ ਕਵਰੇਜ ਕੀਤਾ, ਲਾਈਵ ਟੈਲੀਕਾਸਟ ਕੀਤਾ। ਉਹਦੇ ਵਿੱਚ ਮੈਂ ਇੱਕ ਚੀਜ਼ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਖੁਦ ਨੋਟ ਕਰਿਓ ਕਿ ਗੁਰੂ ਸਾਹਿਬ ਦੀ ਸਵਾਰੀ ਚੱਲਦੀ ਆ ਪੰਜਾਂ ਪਿਆਰਾਂ ਦੀ ਅਗਵਾਈ ਦੇ ਵਿੱਚ ਜੀ। ਮੂਵੀ ਚੈੱਕ ਕਰਿਓ, ਪੰਜਾਂ ਪਿਆਰਿਆਂ ਤੇ ਗੁਰੂ ਸਾਹਿਬ ਦੀ ਪਾਲਕੀ ਦੇ ਵਿਚਕਾਰ ਘੱਟੋ ਘੱਟ ਵੀ ਤੇ 50 ਬੰਦੇ ਜੁੱਤੀਆਂ ਪਾ ਕੇ ਜੀ ਵੱਲ ਪਿੱਠ ਕਰਕੇ ਤੁਰੇ ਜਾਂਦੇ ਆ ਜੀ। ਅਸੀਂ ਸਤਿਗੁਰਾਂ ਦਾ ਸਤਿਕਾਰ ਕਰਨ ਦੀ ਬਜਾਏ ਮਹਾਰਾਜ ਦੀ ਬੇਅਦਬੀ ਕਰਦੇ ਆ ਜੀ। ਮੈਂ ਤੁਹਾਨੂੰ ਬੇਨਤੀ ਇਹ ਕਰਨਾ ਚਾਹੁੰਦਾ ਸੀ, ਪਲੀਜ਼ ਤੁਸੀਂ ਆਪਣੇ ਵੱਲੋਂ ਇਹਨਾਂ ਨੂੰ ਬੇਨਤੀ ਕਰ ਦਿਓ ਕਿ ਮੇਰੇ ਵੀਰੋ, ਜੇ ਆਪਾਂ ਜਾਣਦੇ ਹਾਂ ਗੁਰੂ ਸਾਹਿਬਾਂ ਦਰਸ਼ਨ ਕਰਨ ਵਾਸਤੇ, ਦਰਸ਼ਨ ਕਰੀਏ ਨਾ ਕਿ ਮਹਾਰਾਜ ਪਿੱਠ ਕਰੀਏ ਜੀ। ਪੰਜਾਂ ਪਿਆਰਾਂ ਦੀ ਨਰਾਜ਼ਰੀ ਕਰਦੇ ਆ, ਇਹ ਗੁਰਸਾ ਦੀ ਬੇਅਦਬੀ ਕਰਦੇ ਆ ਵੀ ਪੰਜਾਂ ਪਿਆਰਿਆਂ ਦੇ ਤੇ ਗੁਰੂ ਸਾਹਿਬ ਦੇ ਜਿਹੜਾ ਮਿਡਲ ਆ 5 ਫੁੱਟ 7 ਫੁੱਟ ਦਾ ਫਾਸਲਾ ਸੀ ਨਾ, ਲੋਕ ਜੁੱਤੀਆਂ ਪਾ ਕੇ ਉਸੇ ਤਰ੍ਹਾਂ ਹੀ ਇੱਕ ਤੇ ਸੀ ਨਾ ਸੇਵਾਦਾਰ, ਸੇਵਾਦਾਰ ਨੀ ਚੌਧਰੀ ਸੀਗੇ ਵੀ ਸਾਡੀ ਫੋਟੋ ਆਵੇ ਜਾਂ ਸਾਡਾ ਆਵੇ, ਉਹਨਾਂ ਆ ਨੀ ਕਿ ਸਾਡੀ ਫੋਟੋ ਆਉਣ ਨਾਲ ਮਹਾਰਾਜ ਜੀ ਨਰਾਜ਼ਰੀ ਕਰਦੇ ਆ। ਇੰਨਾ ਮਤਲਬ ਮਨ ਦੁਖੀ ਹੋਇਆ ਨਾ ਜੀ ਵੇਖ ਕੇ, ਕਿ ਤੁਸੀਂ ਕੁਛ ਨਾ ਪਾ ਜੀ। ਬੇਨਤੀ ਹੈ ਕਿ ਇਸ ਦੇ ਬਾਰੇ ਸਿਰਫ ਇੱਕ ਬੇਨਤੀ ਕਰ ਸਕਦੇ ਹਾਂ ਕਿ ਜਸ ਪੰਜਾਬੀ ਨੇ ਜੋ ਕੁਛ ਵੀ ਉੱਥੇ ਕਵਰ ਕਰਨਾ ਸੀ ਪ੍ਰਬੰਧ ਦੇ ਵਿੱਚ ਇਹਨਾਂ ਦਾ ਕੋਈ ਹੱਥ ਨਹੀਂ ਹੈ। ਆਪਣੀ ਮੈਂ ਮੇਰੀ ਬੇਨਤੀ ਆਪ ਜੀ ਦਾ ਪੈਗਾਮ ਆ ਗਿਆ, ਸੰਦੇਸ਼ ਆ ਗਿਆ, ਮੈਂ ਸਿਰਫ ਕਰਕੇ ਅਤੇ ਅਗਲੀ ਕਾਲ ਲਈਏ, 2 ਮਿੰਟ ਰਹਿ ਗਏ। ਅਤੇ ਬੇਨਤੀ ਇਹ ਸੀਗੀ ਕਿ ਜਸ ਪੰਜਾਬੀ ਨੇ ਜੋ ਕੁਛ ਵੀ ਉੱਥੇ ਹੈਗਾ ਉਹ ਆਪ ਜੀ ਨੂੰ ਦਰਸਾਇਆ, ਰਹਿ ਗਈ ਗੱਲ ਪ੍ਰਬੰਧ ਦੇ ਵਿੱਚ ਕਿੱਦਾਂ ਅਤੇ ਉਹਦੇ ਵਿੱਚ ਕੀ ਹੈ, ਉਸਦੇ ਜਸ ਪੰਜਾਬੀ ਦਾ ਕੋਈ ਦਖਲ ਨਹੀਂ। ਬਾਕੀ ਭਾਈ ਸਾਹਿਬ ਭਾਈ ਕਾਹਨ ਸਿੰਘ ਜੀ ਨੇ ਇੱਕ ਗੱਲ ਲਿਖੀ ਹੈ ਕਿ ਗੁਰੂ ਸਾਹਿਬ ਵੀ ਜਦੋਂ ਤੁਰਦੇ ਸੀ ਨਾਲ ਉਹਨਾਂ ਦੇ ਸਿੰਘ ਤੁਰਦੇ ਸੀ ਤਾਂ ਇਹ ਜ਼ਰੂਰੀ ਨਹੀਂ ਕਿ ਉਹ ਸਾਰੇ ਨੰਗੇ ਪੈਰ ਤੁਰਦੇ ਸੀ, ਪਰ ਜੇ ਜਿਤਨਾ ਕੁ ਸਤਿਕਾਰ ਕਾਇਮ ਰੱਖਿਆ ਜਾਏ ਗੁਰੂ ਮਹਾਰਾਜ ਦਾ ਉਹ ਬਹੁਤ ਚੰਗੀ ਗੱਲ ਹੈ, ਉਹ ਜ਼ਰੂਰ ਕਰਨਾ ਚਾਹੀਦਾ ਹੈ। ਧੰਨਵਾਦ, ਬਹੁਤ ਬਹੁਤ। ਹੈਲੋ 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 ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ ਜੀ, ਬਹੁਤ ਵਧੀਆ ਜਿਹੜਾ ਤੁਸੀਂ ਅੱਜ ਸਾਰੇ ਲੋਕਾਈ ਨੂੰ ਇੱਕ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸੰਦੇਸ਼ ਸੀ ਇਸ ਪ੍ਰੋਗਰਾਮ ਦੇ ਰਾਹੀਂ ਦੇਣ ਦੀ ਬਹੁਤ ਵੱਡੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਕਾਫੀ ਲੋਕ ਜਿਹੜੇ ਇਸ ਕੰਮਾਂ ਕਾਰਾਂ ਵਿੱਚ ਜਿਹੜੇ ਰੁੱਝੇ ਰਹਿੰਦੇ, ਉਹਨਾਂ ਨੂੰ ਪਹਿਲੀ ਗੱਲ ਤਾਂ ਲੱਗਦਾ ਗੁਰਪੁਰਬ ਕਦੋਂ ਆਇਆ, ਮਾਇਨੇ ਵੀ ਕਿੱਥੇ ਇਹਨਾਂ, ਤੁਸੀਂ ਆਹ ਜਿਹੜੀ ਇੰਨੀ ਵੱਡੀ ਦੇਣ ਦਿੱਤੀ ਹੈ ਤੇ ਇਸ ਗੱਲ ਨੂੰ ਤੁਹਾਡੇ ਬਹੁਤ। ਬਾਕੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਬਾਰੇ ਤੇ ਭਾਈ ਗੁਰਦਾਸ ਜੀ ਨੇ ਲਿਖ ਦਿੱਤਾ ਹੈ ਜੀ, ਸੁਣੀ ਪੁਕਾਰ ਦਾ ਤਾਰ ਪ੍ਰਭ ਗੁਰੂ ਨਾਨਕ ਜਗ ਮਾਹੀ ਬਿਠਾਇਆ। ਬਿਲਕੁਲ, ਵਾਕਿਆ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਉਹਨਾਂ ਦੀ ਪਿਛਲੀ ਬੰਦਗੀ ਸੀ, ਤਪੱਸਿਆ ਸੀ, ਜਿਹਨੂੰ ਵੇਖ ਕੇ ਜਿਹਦੇ ਬਾਬਤ ਦਸਵੇਂ ਪਾਤਸ਼ਾਹ ਜੀ ਨੇ ਵੀ ਆਪ ਵੀ ਕਹਿ ਦਿੱਤਾ ਕਿ ਇਹਦੇ ਵਿਚ ਜਿਹੜਾ ਅੱਜ ਦਾ ਮੈਸੇਜ ਬਹੁਤ ਵਧੀਆ ਗਿਆ। ਅਸੀਂ ਆਸ ਕਰਦੇ ਹਾਂ ਕਿ ਸਾਰੀ ਲੋਕਾਈ ਜਿਹੜੀ ਹੈ, ਸਾਰੀ ਜਿਹੜੀ ਵੇਖਣ ਵਾਲੇ ਨੇ ਗੁਰੂ ਨਾਨਕ ਪਾਤਸ਼ਾਹ ਨਾਨਕ ਨਾਮ ਲੇਵਾ ਸੰਗਤ ਹੈ, ਉਹ ਸਾਰੇ ਹੀ ਗੁਰੂ ਨਾਨਕ ਪਾਤਸ਼ਾਹ ਦੇ ਸੰਦੇਸ਼ਾਂ ਤੋਂ ਪ੍ਰਭਾਵਿਤ ਹੋ ਕੇ ਤੇ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੇ ਜੀ। ਬੇਨਤੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜ਼ੂਰ ਦਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪੈਗਾਮ ਸੀ, ਹਮੂ ਗੁਰੂ ਗੋਬਿੰਦ ਸਿੰਘ, ਹਮੂ ਨਾਨਕ ਅਸਤ, ਹਮੂ ਰਤਨ ਜੋਹਰ, ਹਮੂ ਮਾਣਕ ਅਸਤ, ਮੈਂ ਹੀ ਮਾਲਾ ਹਾਂ,
ਮੈਂ ਹੀ ਉਹਦੇ ਮਣਕੇ ਹਾਂ। ਪਿੰਨ ਪਿੰਨ ਸਭੂ ਕਰ ਜਾਨਾ, ਏਕ ਰੂਪ ਕਿਨਹੂੰ ਪਹਿਚਾਨਾ, ਜਿਨ ਜਾਨਾ ਤਿਨ ਹੀ ਸਿੱਧ ਪਾਈ, ਬਿਨ ਸਮਝੇ ਕਿਛ ਹਾਥ ਨਾ ਆਈ। ਅਗਰ ਗੁਰੂ ਨਾਨਕ ਸਾਹਿਬ ਔਰ ਗੁਰੂ ਗੋਬਿੰਦ ਸਿੰਘ ਦੇ ਵਿੱਚ ਕੋਈ ਅੰਤਰ ਨਹੀਂ ਹੈ, ਉਹੀ ਰੂਪ ਹੈ, ਉਹੀ ਸਰੂਪ ਹੈ, ਉਹੀ ਪੈਗਾਮ ਹੈ। ਬਹੁਤ ਬਹੁਤ ਧੰਨਵਾਦ। ਹੈਲੋ, ਯੈਸ, ਮੈਂ ਗੁਰਜੀਤ ਕੌਰ ਬੋਲਦੀ ਹਾਂ ਟੈਕਸਸ ਤੋਂ। ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀ ਲੱਖ ਲੱਖ ਭਲਾਈ ਹੋਵੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਥੈਂਕ ਯੂ। ਹੈਲੋ ਹੈਲੋ, ਹਾਂਜੀ, ਹਾਂਜੀ, ਮੈਂ ਬੋਲ ਰਿਹਾ ਜੀ, ਗੁਰਚਰਨਜੀਤ ਸਿੰਘ ਲਾਂਬਾ, ਤੁਸੀਂ ਜਸ ਪੰਜਾਬੀ ਦੇ ਹਾਂ ਪਾਤਸ਼ਾਹੀ ਪਹਿਲੀ ਦੇ ਪ੍ਰਕਾਸ਼ ਦਿਵਸ ਦੇ ਉੱਤੇ ਵਧਾਈ। ਹਾਂਜੀ, ਹੁਕਮ ਕਰੋ ਜੀ। ਮੈਂ ਇੱਕ ਛੋਟੀ ਜਿਹੀ ਰਿਕੁਐਸਟ ਕਰਨੀ ਚਾਹੁੰਦਾ। ਜ਼ਰੂਰ ਕਰੋ, ਦੱਸੋ, ਹੁਕਮ ਕਰੋ। ਮਾਲਿਕ ਦਾ ਨਾਂ ਲੈਣ ਵਾਲੇ ਤੇ ਸਾਰੀ ਦੁਨੀਆ ਦੇ ਵਿੱਚ ਕਾਫੀ ਹੋ ਗਏ। ਹਾਂਜੀ, ਪਰ ਜਗ੍ਹਾ ਜਗ੍ਹਾ ਅਸੀਂ ਪੂਜਣ ਵਾਲਿਆਂ ਨੂੰ ਦੇਖਦੇ ਹਾਂ, ਸਭ ਕੁਛ ਕਰਦੇ ਹਾਂ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਹਿੰਦੁਸਤਾਨ ਦੇ ਨੇਤਾ ਆ ਜੀ, ਉਹਨਾਂ ਦੇ ਵਿੱਚ ਵੀ ਕੁਛ ਸੁਧਾਰ ਆ ਜਾਏ ਜੀ, ਸਾਡਾ ਕਲਿਆਣ ਹੋ ਸਕਦਾ। ਚਲੋ, ਇਹਦੇ ਬਾਰੇ ਮੈਂ ਇੱਕੋ ਗੱਲ ਕਹਿ ਸਕਦਾ, ਇੱਕ ਤਾਂ ਆਪ ਦੀ ਕਾਲ ਅਖੀਰਲੀ ਹੈ, ਅਸੀਂ ਹੋਰ ਨਹੀਂ ਲੈ ਸਕਦੇ, ਪਰ ਸਾਨੂੰ ਬੇਨਤੀ ਸਾਰਿਆਂ ਨੂੰ ਹੈ ਕਿ ਤੁਸੀਂ ਸਾਨੂੰ ਜ਼ਰੂਰ lamba@jaspunjabi.com ਜਾਂ info@jaspunjabi.com ਦੇ ਉੱਤੇ ਜ਼ਰੂਰ ਸੰਦੇਸ਼ ਭੇਜੋ, ਆਪਣੇ ਸਾਨੂੰ ਮੈਸੇਜ ਭੇਜੋ ਔਰ ਇਹ ਦੱਸੋ ਕਿ ਪ੍ਰੋਗਰਾਮ ਤੁਹਾਨੂੰ ਕਿੰਨਾ ਕਿੱਦਾਂ ਦਾ ਲੱਗਾ। ਅਤੇ ਇਸ ਦੇ ਬਾਰੇ ਕੇਵਲ ਇਹ ਕਹਿ ਸਕਦੇ ਹਾਂ, ਹਿੰਦੂ ਕਾ ਗੁਰੂ, ਮੁਸਲਮਾਨ ਕਾ ਪੀਰ, ਬਾਬਾ ਨਾਨਕ ਸ਼ਾਹ ਫਕੀਰ, ਇਹ ਜਿਹੜੀ ਸਾਂਝੀਵਾਲਤਾ ਦਾ ਜੋ ਪੈਗਾਮ ਗੁਰੂ ਨਾਨਕ ਸਾਹਿਬ ਨੇ ਦਿੱਤਾ। ਪਰ ਜਿੱਥੇ ਤੱਕ ਗੱਲ ਇਹਨਾਂ ਲੀਡਰਾਂ ਦੀ, ਨੇਤਾਵਾਂ ਦੀ ਹੈ, ਤਾਂ ਈਸ਼ਰ ਸਿੰਘ ਭਾਈਆ ਜਿਹੜੇ ਖੁਦ ਹਾਸ ਰਸ ਦੇ ਕਵੀ ਸਨ, ਪਰ ਅਖੀਰ ਦੇ ਵਿੱਚ ਉਹਨਾਂ ਨੇ ਵੀ ਆਪਣੀ ਵੇਦਨਾ ਪ੍ਰਗਟ ਕਰਕੇ ਕਹਿ ਦਿੱਤਾ, ਤੈਨੂੰ ਕੀ ਦੱਸਾਂ, ਉਹਨਾਂ ਨੇ ਜਿਹੜੀ ਗੱਲ ਕਹੀ, ਲੋਕਾਂ ਵੰਡੀਆਂ ਪਾ ਕੇ ਬੁਲਕ ਵੰਡ ਲਏ, ਸਾਡੇ ਲਈ ਹੈ ਲੱਡੂਆਂ ਦਾ ਬੂਰ ਨਾਨਕ, ਹੱਥ ਜੋੜ ਕੇ ਆਪਣਾ ਹੱਕ ਮੰਗੀਏ, ਅੱਗੋਂ ਕਹਿੰਦੇ ਨੇ ਇਉਂ ਹਜ਼ੂਰ ਨਾਨਕ, ਅੱਜ ਸਿੱਖਾਂ ਦੇ ਭੈੜੇ ਦਿਮਾਗ ਅੰਦਰ ਆ ਗਿਆ ਏ ਕੋਈ ਫਤੂਰ ਨਾਨਕ। ਸੋ ਇਹਦੇ ਵਿੱਚ ਕਸੂਰ ਉਹਨਾਂ ਦੇ ਨਹੀਂ, ਉਹਨਾਂ ਦੀ ਫਿਤਰਤ ਦਾ ਹੈ, ਇਹ ਰਾਜਨੀਤਿਕ ਲੋਕਾਂ ਨੇ ਇਸੇ ਤਰ੍ਹਾਂ ਤੁਰਦੇ ਜਾਣਾ ਹੈ। ਅਸੀਂ ਜਿਹੜਾ ਗੁਰੂ ਨਾਨਕ ਪਾਤਸ਼ਾਹ ਦੀ ਉਹ ਜਿਹੜੀ ਖੁਸ਼ਬੂ ਹੈ ਉਹ ਸਾਰੇ ਸੰਸਾਰ ਵਿੱਚ ਵੰਡੀਏ, ਜਿਸ ਤਰੀਕੇ ਦੇ ਨਾਲ ਮੁਲਤਾਨ ਦੇ ਵਿੱਚ ਬਾਬੇ ਨੇ ਉਸ ਦੁੱਧ ਦੇ ਕਟੋਰੇ ਦੇ ਉੱਤੇ ਚਮੇਲੀ ਦਾ ਫੁੱਲ ਰੱਖ ਦਿੱਤਾ ਸੀ, ਉਹਨਾਂ ਨੂੰ ਬਗੈਰ ਕੁਛ ਡਿਸਟਰਬ ਕੀਤਿਆਂ ਉਹਨਾਂ ਨੇ ਆਪਣੀ ਖੁਸ਼ਬੂ ਵੰਡੀ ਸੀ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਜਿੱਥੇ ਵੀ